जस पंजाबी दे इस शो अज दा मुद्दा दे विच मैं तुहाडा अपना अजीज़ सुरेंद्र सिंह अज दा मुद्दा लैके हाजिर हाँ। दुनिया भर दे विच जिथे किते भी जिस तरीके नाल भी जिस माध्यम राही भी इस वेले तुसी इस लाइव शो नू देख रहे हो तुहाडा सारयां दा स्वागत है। सारयां नू सत श्री अकाल। अज दा जिहड़ा मुद्दा है वो असी भारतीय जनता पार्टी दे पंजाब दे एक सीनियर लीडर नाल करना है। उन्हां दा नाम है सुखपाल सिंह सराह। सुखपाल सिंह सराह विश्व हिंदू परिषद दे पंजाब दे सकत्तर भी रहे ने। जदों RSS की गल चलती है जां हिंदू तवी ताकतां की गल चलती है तां साडी गलबात दे विचों उन्हां दा कोई नुमाइंदा जिहड़ा गैर हाजिर रहिंदा तां सानूं गल चुभदी है ते तुहानूं भी चुभदी होएगी कि एक पासड़ जिही गल करदे हां असीं। पर इदां दी गल नहीं, असीं अज वी कोशिश कीती। देखो लगातार राबता बनाउण दी कोशिश कर रहे हैं, वो लाइन ते आ जाण जे लाइन ते आ जाण मतलब कि वह सीधे रस्ते ते आउण वाले लोकां नूं भी असीं कहिंदे हां कि लाइन ते आ गए जां नहीं आ गए। साडा मतलब है कि स्काइप दे जरिए जां फोन दे जरिए जे लाइन ते आ गए तां आपां गल्लबात उहनां दे नाल भी करांगे। सवाल जिहड़े तुहाडे मनां दे विच ने जां मेरे मन दे विच ने वो उहनां नूं पुछांगे। मसलन थोड़ा समां पहलां साडी लगातार गल भी हुंदी रही है, हुण तों शो शुरू होने तो पहला कोई तकनीकी खराबी दस रहे ने कि आ गई उन्होंने फोन दे विच, इस करके वह इस मंच के उत्ते फिलहाल आ नहीं रहे। साढ़े जिहड़े तकनीकी सहयोगी ने न्यूयॉर्क के स्टूडियो तो जां इत्थे वो लगातार ये कोशिश कर रहे हैं कि सुखपाल सिंह सराह दे नाल असी राबता कर लईए ते साडी गलबात हो जाए। साडा अज दा मुद्दा कि भारतीय जनता पार्टी दा प्रोग्राम है जिहड़ा पंजाब दे विच सिखां बारे ते पंजाब बारे की है, सिखां अते पंजाब बारे BJP की सोच की है, ये साडा अज दा मुद्दा। BJP's प्रोग्राम ऑन पंजाब एंड सिक्स, ये साडा अज दा मुद्दा। जदों असी किसी हिंदू तवी जमात, किसी हिंदू जथेबंदी, हिंदू धार्मिक संस्था, हिंदू देवी देवत्या जां उहनां दे रीति रिवाजां की गल करते हैं तां सदियां पहलां साडी इस पूरी धरातल जिहड़ी पंजाब की धरती है उत्थे भी उन्हां रस्मां रिवाजां दा बोलबाला सी, उन्हां दा निभा सी। बहुत हौली हौली जिहड़ा है इन्हां दे विच तब्दीली आई ते एक इनकलाब जिहड़ा 1469 ईस्वी दे विच साहिब गुरु नानक पातशाह दे जन्म दे नाल हुंदा है शुरू, ते 1699 दी विसाखी नूं अपनी संपूर्णता वल वधदा। उहदे नाल ही कुछ तब्दीलियां ज़ाहरा तौर दे उत्ते दिखाई देण लगदियां ने ते अज साडे आले दुआले वापरदियां सानूं महसूस हुंदियां ने, जिन्हां चों कोई इस नूं सीत युद्ध कह लवे, ठंडा युद्ध कह लवे, कोल्ड वार जिहनूं कहिंदे आ, या इस नूं कोई अपने दिमाग की कसरत कह लवे, ये लगातार चल रहा है। खास करके 1984 दीआं घटनावां तों बाद कई लोग RSS नूं दोषी मनदे ने सिख, पर जदों असी RSS दे नेतावां नाल लीडरां नाल गल करदे हां उह कहिंदे कि कोई अजिहा बयान दसो, अजिहा बयान दिखाओ या कोई अजिही घटना दसो जिथे RSS ने सिखां दे खिलाफ कोई बयान दिता होवे। ते असी अजिहियां कुछ घटनावां नूं लै के हाज़र होना सी अज, ते साडी कोशिश लगातार जारी है। जिहड़े साडे सवाल ने, साडे सवाल घट गिणतियां ते हमलियां तों शुरू हुंदे ने। मसलन जिवें RSS दा संविधान मैं अज लैके बैठा, इस संविधान दे उत्ते जदों गल करदे आ जां इहदे ते गल करांगा तां सारा जिहड़ा उहनां दा चिट्ठा उह सारा फरोलिया जाणा अपने आप दे विच। शायद मैनूं लगदा उहनां नूं किते पता ना लग गया होवे कि संविधान लैके बैठे ने अज ते इहदे ते गल होऊगी। इस संविधान तों पहलां मैं जिक्र करां कि जिहड़े सवाल मेरे मन च ने तुहाडे मनां च वी होणगे, उह कि ज़ाहरा तौर दे उत्ते जिहड़ा असी शरीरक हमला भावें असी देखते हैं कि 1849 तो ही चल रहे हैं, ये फिर 1819 तो शुरू होए तो फिर इन्हां ने 1947 दे विच अपना रूप बदलिया, किस तरीके नाल बदलिया। समय समय से असी अज दा मुद्दा दे विच अजिहे मामलों के उत्ते गल करदे हां, कुड़ी कड़ियां तुसी जोड़ लेना आपस दे विच। पिछले अज दे मुद्दे जिहड़े जिन्ने होए ने उहनां दे विच किते ना किते इस तरीके नाल असी पड़ावार गल करदे आ रहे हैं। मसलन RSS की मुसलमाना प्रति नफरत की है, क्यों है नफरत की है ते क्यों है, ये सारयां नूं स्पष्ट तौर दे उत्ते मैं दस्या सी।
ਤੇ ਸਿੱਖਾਂ ਤੇ ਮੁਸਲਮਾਨਾਂ 'ਚ ਪਾੜਾ ਪੈਦਾ ਕਿਉਂ ਕੀਤਾ ਜਾ ਰਿਹਾ ਹੈ? ਕਿਹੜੀ ਤਾਕਤ ਹੈ ਜਿਹੜੀ ਪਾੜਾ ਪੈਦਾ ਕਰ ਰਹੀ ਹੈ? ਸਾਨੂੰ ਲੱਗਦਾ ਹੈ ਕਿ RSS ਪੈਦਾ ਕਰ ਰਹੀ ਹੈ। 6 ਲੱਖ ਤੋਂ ਵੱਧ ਜਿਹੜੇ ਸੋਸ਼ਲ ਮੀਡੀਆ ਦੇ ਅਕਾਊਂਟ ਨੇ ਉਹਨਾਂ ਤੇ ਸਿੱਖਾਂ ਤੇ ਮੁਸਲਮਾਨਾਂ ਨੂੰ ਕਿਸ ਤਰੀਕੇ ਨਾਲ ਭੜਕਾਇਆ ਜਾ ਰਿਹਾ ਹੈ? ਸ਼ਾਇਦ ਜਿਹੜੇ ਸਾਡੇ ਇਸ ਵੇਲੇ ਦਰਸ਼ਕ ਨੇ ਉਹਨਾਂ 'ਚੋਂ ਬਹੁਤ ਘੱਟ ਗਿਣਤੀ ਲੋਕ ਜਾਣਦੇ ਹੋਣਗੇ ਕਿ ਇਹ ਸਾਰਾ ਕੁਝ ਹੋ ਰਿਹਾ ਹੈ। ਵੱਡੀ ਗਿਣਤੀ ਸਾਡੇ ਦਰਸ਼ਕਾਂ ਨੂੰ ਇਸ ਬਾਰੇ ਜਿਹੜੀ ਜਾਣਕਾਰੀ ਹੈ ਉਹ ਨਹੀਂ ਹੈ। ਤੇ ਇਹਦੇ ਨਾਲ ਹੀ ਇੱਕ ਸਵਾਲ ਇਹ ਹੈ ਕਿ ਪੰਜਾਬ ਦੇ ਵਿੱਚ ਇਹਨਾਂ ਨੂੰ ਸਵਾਲ ਇਹ ਵੀ ਕਰਨਾ ਮੈਂ ਕਿ ਪੰਜਾਬ ਦੇ ਵਿੱਚ ਸਿੱਖ ਚਿਹਰਿਆਂ ਨੂੰ RSS ਤੇ ਭਾਰਤੀ ਜਨਤਾ ਪਾਰਟੀ ਤੇ ਵਿਸ਼ਵ ਹਿੰਦੂ ਪਰਿਸ਼ਦ ਦੇ ਵਿੱਚ ਤੇ ਬਜਰੰਗ ਦਲ ਦੇ ਵਿੱਚ ਕਿਉਂ ਉਭਾਰਿਆ ਜਾ ਰਿਹਾ, ਕਿਉਂ ਲੈ ਕੇ ਆ ਰਹੇ ਨੇ ਉਹ? ਤਾਂ ਇਹਨਾਂ ਦਾ ਜਵਾਬ ਸੀ ਕਿ ਜਿਹੜਾ ਅਕਾਲੀ ਦਲ ਬਾਦਲ ਹੈ ਉਹ ਸਿੱਖਾਂ ਨੂੰ ਇਨਸਾਫ ਦੇਣ ਲਈ, ਪੰਜਾਬ ਨੂੰ ਇਨਸਾਫ ਦੇਣ ਦੇ ਵਿੱਚ ਨਾਕਾਮ ਸਾਬਤ ਹੋਇਆ। ਤੇ ਫਿਰ ਇਹਨਾਂ ਦਾ ਸਵਾਲ ਖੜਾ ਹੋ ਜਾਂਦਾ, ਇਹਨਾਂ ਦੇ ਉੱਤੇ ਉਲਟਾ ਸਵਾਲ ਖੜਾ ਹੋ ਜਾਂਦਾ ਕਿ 1969 ਤੋਂ ਲਗਾਤਾਰ ਫਿਰ RSS ਤੇ ਭਾਰਤੀ ਜਨਤਾ ਪਾਰਟੀ ਉਸ ਵੇਲੇ ਜਨਸੰਘ ਹੁੰਦੀ ਸੀ, ਉਹ ਬਾਦਲ ਨੂੰ ਸਪੋਰਟ ਕਿਉਂ ਕਰ ਰਹੀ ਹੈ ਤੇ ਹੁਣ ਅਮਰਿੰਦਰ ਨੂੰ ਕਿਉਂ ਸਪੋਰਟ ਕਰ ਰਹੀ ਹੈ ਅੰਦਰੋਂ? ਤੇ ਇਹ ਸਵਾਲ ਬਣਦੇ ਨੇ, ਇਹ ਬੌਧਿਕ ਕਿਸਮ ਦੇ ਸਵਾਲ ਨੇ, ਬੌਧਿਕ ਚੇਤਨਾ ਇਹਨਾਂ ਸਵਾਲਾਂ ਦੇ ਵਿੱਚੋਂ ਪੈਦਾ ਹੁੰਦੀ ਹੈ। ਤੇ ਇੱਕ ਬਹੁਤ ਵੱਡਾ ਸਵਾਲ ਹੈ ਕਿ ਪੰਜਾਬੀ ਬੋਲੀ ਤੇ ਪੰਜਾਬ ਦੇ ਪਾਣੀਆਂ ਬਾਰੇ RSS ਤੇ ਭਾਰਤੀ ਜਨਤਾ ਪਾਰਟੀ ਦਾ ਕੀ ਸਟੈਂਡ ਹੈ, ਕਿੱਥੇ ਖੜੀ ਹੈ? ਕੀ ਉਹ ਪੰਜਾਬ ਦੇ ਪਾਣੀਆਂ ਨੂੰ ਪੰਜਾਬ ਨੂੰ ਦੇਣ ਲਈ ਉਹ ਦ੍ਰਿੜ ਨੇ, ਇਸ ਲਈ ਦ੍ਰਿੜਤਾ ਪ੍ਰਗਟ ਕਰਦੇ ਨੇ? ਕੀ ਭਾਖੜਾ ਡੈਮ ਜਿਹੜਾ ਪੰਜਾਬ ਦਾ ਹੈ ਬਿਲਕੁਲ, ਕੀ ਉਹ ਪੰਜਾਬ ਨੂੰ ਦੇਣ ਲਈ ਤਿਆਰ ਨੇ? ਅਤੇ ਬਾਦਲਾਂ ਨੇ ਜੇ ਪੰਜਾਬ ਨੂੰ ਲੁੱਟਿਆ ਅਤੇ ਕੁੱਟਿਆ, ਉਹਨਾਂ ਨੇ ਬਾਦਲਾਂ ਦੀ ਸਪੋਰਟ ਕਿਉਂ ਕੀਤੀ? ਉਹ ਕਹਿੰਦੇ ਨੇ, ਮੰਨਦੇ ਨੇ ਇਸ ਗੱਲ ਨੂੰ। ਇਹਦੇ ਨਾਲ ਹੀ ਸਿੱਖਾਂ ਦੇ ਧਾਰਮਿਕ ਮਸਲਿਆਂ 'ਚ ਦਖਲ ਅੰਦਾਜ਼ੀ ਜਿਹੜੀ ਹੈ ਉਹ ਕਿਉਂ ਕਰਦੇ ਨੇ, ਇਹ ਇੱਕ ਬਹੁਤ ਵੱਡਾ ਸਵਾਲ ਹੈ। ਉਹ ਕਹਿੰਦੇ ਨੇ ਕਿ ਨਹੀਂ ਕਰਦੇ ਅਸੀਂ। 1999 'ਚ ਇੱਕ ਕਿਤਾਬ ਰਿਲੀਜ਼ ਹੋਈ ਸੀ, ਸਿੱਖ ਇਤਿਹਾਸ, ਉਹ ਨਾਗਪੁਰ ਤੋਂ ਛਪ ਕੇ ਆਈ ਸੀ ਅਤੇ ਉਹਦੇ ਵਿੱਚ ਸਿੱਖ ਗੁਰੂਆਂ ਨੂੰ ਚੋਰ ਅਤੇ ਕਾਤਲ ਅਤੇ ਲੁਟੇਰੇ ਤੱਕ ਉਹਨਾਂ ਨੇ ਬਿਆਨ ਕੀਤਾ ਸੀ, ਹਿੰਦੀ ਦੇ ਵਿੱਚ ਕਿਤਾਬ ਸੀ। ਕੀ ਇਹ ਦਖਲ ਅੰਦਾਜ਼ੀ ਨਹੀਂ? ਇਹਦੇ ਨਾਲ ਹੀ ਅਸੀਂ ਦੇਖੀਏ ਕਿ ਸਿੱਖ ਇੱਕ ਵੱਖਰੀ ਕੌਮ ਦਾ ਜਿਹੜਾ ਮੁੱਦਾ ਆ ਉਹਦੇ 'ਤੇ ਭਾਰਤੀ ਜਨਤਾ ਪਾਰਟੀ ਕਿੱਥੇ ਖੜ੍ਹੀ ਆ, RSS ਕਿੱਥੇ ਖੜ੍ਹੀ ਹੈ? ਅਤੇ ਸਭ ਤੋਂ ਵੱਡਾ ਮਸਲਾ ਅਨੰਦਪੁਰ ਸਾਹਿਬ ਦੇ ਮਤੇ ਬਾਰੇ ਉਹਨਾਂ ਦੇ ਕੀ ਵਿਚਾਰ ਨੇ? ਇਹ ਗੱਲਾਂ ਨੇ ਜਿਨ੍ਹਾਂ 'ਤੇ ਵਿਚਾਰ ਚਰਚਾ ਉਹਨਾਂ ਦੇ ਲੀਡਰਾਂ ਨਾਲ ਹੋਣੀ ਬਣਦੀ ਹੈ। ਅਤੇ ਪਿੱਛੇ ਜੇ ਇਹ ਵੀ ਗੱਲ ਅਸੀਂ ਖਬਰਾਂ ਦੇ ਜ਼ਰੀਏ ਸਾਡੇ ਸਾਹਮਣੇ ਆਈ ਕਿ ਅਮਿਤ ਸ਼ਾਹ ਨੇ ਪੰਜਾਬ ਦੇ ਵਿੱਚ ਆ ਕੇ ਇੱਕ ਮੀਟਿੰਗ ਕੀਤੀ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕਾਰਕੁਨ ਸਨ, ਸਾਬਕਾ ਵਿਧਾਇਕ ਅਤੇ ਮੌਜੂਦਾ ਵਿਧਾਇਕ, ਅਤੇ ਪਾਰਟੀ ਦੀ ਪੰਜਾਬ ਇਕਾਈ ਦੀ ਕਾਰਜਕਾਰਨੀ ਦੀ ਮੀਟਿੰਗ ਦੇ ਵਿੱਚ ਉਹਨਾਂ ਨੇ ਕਿਹਾ ਕਿ 59 ਸੀਟਾਂ ਉੱਤੇ ਅਗਲੀ ਵਾਰ ਭਾਰਤੀ ਜਨਤਾ ਪਾਰਟੀ ਚੋਣ ਲੜੇਗੀ, ਇਸ ਵੇਲੇ 22 ਸੀਟਾਂ ਦੇ ਉੱਤੇ ਲੜੀ ਜਾਂਦੀ ਹੈ। ਅਤੇ ਉਹਦਾ ਕੀ ਕਾਰਨ ਹੈ? ਕੀ ਉਹ ਕੁਝ ਸਿੱਖ ਨੇਤਾਵਾਂ ਨੂੰ ਜਾਂ ਸਾਬਕਾ ਖਾਲਿਸਤਾਨੀਆਂ ਨੂੰ ਜਿਹੜੇ ਜਿਨ੍ਹਾਂ ਦੇ ਨਾਲ ਹਾਲ ਵਿੱਚ ਹੀ ਗੱਲਬਾਤ ਹੋਈ ਆ ਉਹਨਾਂ ਨੂੰ ਨਾਲ ਲੈ ਕੇ ਇਹ ਸਾਰਾ ਕੁਝ ਕਰ ਰਹੇ ਨੇ? ਇਹ ਕੁਝ ਮਸਲੇ ਨੇ, ਮੁੱਦੇ ਨੇ ਜਿਹੜੇ ਉੱਭਰ ਕੇ ਸਾਡੇ ਸਾਹਮਣੇ ਆਉਂਦੇ ਨੇ ਅਤੇ ਮੈਂ ਤੁਹਾਡੇ ਸਾਹਮਣੇ ਲੈ ਕੇ ਆਉਣ ਲਈ ਦ੍ਰਿੜਾਂ ਪੂਰੀ ਤਰ੍ਹਾਂ ਇਹਨਾਂ ਅਜਿਹੇ ਜੋ ਮੁੱਦਾ ਬਣਨ ਦੀ ਰੌਂ ਰੱਖਦੇ ਨੇ ਪੂਰੀ ਤਰੀਕੇ ਨਾਲ, ਅਤੇ ਇਹਨਾਂ ਉੱਤੇ ਵਿਚਾਰ ਵਟਾਂਦਰਾ ਕਰਾਂਗੇ ਕਿ ਦੇਖਾਂਗੇ ਸੁਖਪਾਲ ਸਿੰਘ ਸਰਾਹ ਨੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਸਕੱਤਰ ਉਹ ਸਾਡੇ ਨਾਲ ਇਸ ਵੇਲੇ ਜੁੜ ਗਏ ਹੋਣਗੇ। ਅਤੇ ਬ੍ਰੇਕ ਲੈਂਦੇ ਹਾਂ, ਇੱਥੇ ਬ੍ਰੇਕ ਤੋਂ ਬਾਅਦ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਤੁਹਾਡੇ ਵਿਚਾਰ ਵੀ ਜਾਣਾਂਗੇ। ਜਲਦੀ ਪਰਤਦੇ ਹਾਂ ਇਸ ਛੋਟੇ ਜਿਹੇ ਵਕਫੇ ਤੋਂ ਬਾਅਦ। ਹਾਂਜੀ, ਸਾਰਿਆਂ ਦਾ ਬ੍ਰੇਕ ਤੋਂ ਬਾਅਦ ਅੱਜ ਦਾ ਮੁੱਦਾ ਦੇ ਵਿੱਚ ਮੈਂ ਸੁਰਿੰਦਰ ਸਿੰਘ ਇੱਕ ਵਾਰ ਫਿਰ ਸਵਾਗਤ ਕਰਦਾ। ਸਿੱਖਾਂ ਅਤੇ ਪੰਜਾਬ ਬਾਰੇ BJP ਦੀ ਸੋਚ, BJP ਪ੍ਰੋਗਰਾਮ ਔਨ ਪੰਜਾਬ ਐਂਡ ਸਿੱਖਸ, ਇਹ ਸਾਡਾ ਅੱਜ ਦਾ ਮੁੱਦਾ ਹੈ। ਸੁਖਪਾਲ ਸਿੰਘ ਸਰਾਹ ਭਾਰਤੀ ਜਨਤਾ ਪਾਰਟੀ ਦੇ ਸਕੱਤਰ ਨੇ ਅਤੇ ਵਿਸ਼ਵ ਹਿੰਦੂ ਪਰਿਸ਼ਦ ਦੇ ਸਾਬਕਾ ਸਕੱਤਰ ਰਹਿ ਚੁੱਕੇ ਨੇ। 12-13 ਸਾਲ ਤੱਕ ਉਹ ਵਿਸ਼ਵ ਹਿੰਦੂ ਪਰਿਸ਼ਦ ਦੇ ਸਕੱਤਰ ਰਹੇ ਅਤੇ ਅੱਜ ਹੁਣ ਸਾਡੇ ਨਾਲ ਉਹਨਾਂ ਦਾ ਰਾਬਤਾ ਬਣ ਗਿਆ ਸਕਾਈਪ ਦੇ ਜ਼ਰੀਏ।
ਤੇ ਮੈਨੂੰ ਬੜੀ ਤਸੱਲੀ ਹੈ ਕਿ ਉਹਨਾਂ ਦਾ ਨਾਲ ਸਾਡਾ ਰਾਬਤਾ ਹੋ ਗਿਆ ਤੇ ਅਸੀਂ ਸਵਾਗਤ ਕਰਦੇ ਹਾਂ ਉਹਨਾਂ ਦਾ। ਸੁਖਪਾਲ ਸਿੰਘ ਜੀ ਸਵਾਗਤ ਹੈ ਤੁਹਾਡਾ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਸਾਡੇ ਅਮਰੀਕਾ ਵਸਦੇ ਪੰਜਾਬੀ ਵੀਰਾਂ ਨੂੰ ਜਿਨ੍ਹਾਂ ਦੇ ਦਿਲਾਂ ਦੇ ਵਿੱਚ ਪੰਜਾਬ ਔਰ ਹਿੰਦੁਸਤਾਨ ਵਸਦਾ ਹੈ, ਔਰ NRI ਭਰਾਵਾਂ ਦੀ ਸਾਡੇ ਦੇਸ਼ ਦੇ ਵਿੱਚ ਬਹੁਤ ਵੱਡੀ ਰਿਸਪੈਕਟ ਵੀ ਆ, ਔਰ ਉਹਨਾਂ ਤੋਂ ਉਮੀਦ ਵੀ ਕਰਦੇ ਹਾਂ ਕਿ ਭਾਰਤ ਨੂੰ ਸਿਰਜਣ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਜਿੱਥੇ ਵੀ ਰਹਿਣ ਸਵਸਥ ਰਹਿਣ। ਜਿਹੜੀ ਮਹਾਮਾਰੀ ਕਰੋਨਾ ਸਾਡੇ ਕੋਲ ਸਿਰਫ 10 ਮਿੰਟ ਨੇ ਜੀ, ਉਹਦੇ 'ਚ ਆਪਾਂ ਬਹੁਤ ਗੱਲਾਂ ਕਰਨੀਆਂ। ਹਾਂਜੀ ਹਾਂਜੀ, ਠੀਕ ਹੈ ਨਾ। ਸਭ ਤੋਂ ਪਹਿਲਾਂ ਮੈਂ ਇਹ ਜਾਣਨਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਦੀ ਮੁਸਲਮਾਨਾਂ ਨਾਲ ਨਫ਼ਰਤ ਕਿਉਂ ਹੈ? ਇਹ ਤਾਂ ਇੱਕ ਪੈਦਾ ਕੀਤੀ ਹੋਈ ਹੈ ਜੀ, ਕਿਸੇ ਸਿੰਗਲ ਇਨਸਾਨ ਨਾਲ ਵੀ ਨਫ਼ਰਤ ਨਹੀਂ ਹੈ ਸਾਡੇ ਤਾਂ। ਸਾਡਾ ਤਾਂ ਜਿਹੜਾ ਸੋਚ ਹੀ ਹੈਗੀ ਸਬੱਤ ਦੇ ਭਲੇ ਵਾਲੀ ਆ। ਇਹ ਗਊ ਨੂੰ ਬਚਾਉਣ ਲਈ ਜਿੰਨੀਆਂ ਵੀ ਦੇਖੋ ਹੱਤਿਆਵਾਂ ਹੋਈਆਂ ਨੇ, ਕਤਲ ਹੋਏ ਨੇ, ਉਹਨਾਂ ਨੂੰ ਰੋਕਣ ਲਈ ਸੈਂਟਰ ਗੌਰਮੈਂਟ ਦੇ ਕਿਸੇ ਵੀ ਲੀਡਰ ਦਾ ਕੋਈ ਬਿਆਨ ਨਹੀਂ ਆਇਆ ਹਾਲੇ ਤੱਕ। ਕਿਸ ਵਿਸ਼ੇ ਤੇ ਜੀ? ਜਿਹੜੀਆਂ ਕਾਓ ਲਿੰਚਿੰਗ ਹੋਈਆਂ ਨੇ ਨਾ ਗਊ ਦੀ ਰੱਖਿਆ ਨੂੰ ਲੈ ਕੇ, ਗਊ ਦੀ ਰੱਖਿਆ ਦੇ ਨਾਮ ਦੇ ਉੱਤੇ ਬਹੁਤ ਸਾਰੇ ਮੁਸਲਮਾਨਾਂ ਦੇ ਕਤਲ ਹੋਏ ਨੇ। ਬਿਲਕੁਲ ਬਿਲਕੁਲ ਹਾਂਜੀ ਹਾਂਜੀ। ਉਹਨਾਂ ਨੂੰ ਲੈ ਕੇ ਕੋਈ ਸੀਨੀਅਰ ਲੀਡਰ ਦਾ, ਕਿਸੇ ਕੇਂਦਰੀ ਮੰਤਰੀ ਦਾ ਜਾਂ ਪ੍ਰਧਾਨ ਮੰਤਰੀ ਦਾ ਕੋਈ ਬਿਆਨ ਨਹੀਂ ਆਇਆ? ਮੈਂ ਤੁਹਾਡੀ ਗੱਲ ਨਾਲ ਬਿਲਕੁਲ ਇਸ ਤਰ੍ਹਾਂ ਸਹਿਮਤ ਲੱਗਦਾ ਹੈ। ਇੱਕ ਬਿਆਨ ਆਉਂਦੇ ਆ, ਇਹਦੇ ਲਈ ਚਾਹੀਦੀ ਖੁੱਲ੍ਹੀ ਡਿਸਕਸ਼ਨ, ਠੀਕ ਹੈ, ਹੋਈਆਂ ਕਿਵੇਂ ਨੇ ਇਹ, ਹੋਈਆਂ ਕਿਵੇਂ ਨੇ, ਠੀਕ ਹੈ ਜੀ। 1947 ਤੋਂ ਪਹਿਲਾਂ ਦੇ ਅਗਰ ਇਤਿਹਾਸ ਦੇਖੋਗੇ, ਉਹੀ ਇਤਿਹਾਸ ਦੁਬਾਰਾ ਵੀ ਇੱਥੇ ਘਟਣਾ ਹੈ, ਜਾਂ 1978 ਤੋਂ ਲੈ ਕੇ 1990 ਤੱਕ ਦੀਆਂ ਘਟਨਾਵਾਂ ਜੋ ਪੰਜਾਬ ਦੇ ਵਿੱਚ ਘਟੀਆਂ ਸੀ ਜੀ, ਵੀ ਕਿਸ ਤਰ੍ਹਾਂ ਅੰਗਰੇਜ਼ ਆਪਣੇ ਹੀ ਬੰਦਿਆਂ ਤੋਂ ਮੰਦਰਾਂ ਦੇ ਵਿੱਚ ਮਾਸ ਢਾ ਦਿੰਦੇ ਸੀ, ਕਿਤੇ ਕੁਰਾਨ ਫਾੜ ਕੇ ਸਿੱਟ ਦਿੰਦੇ ਸੀ, ਔਰ ਹਿੰਦੂ ਮੁਸਲਮਾਨ ਲੜੀ ਜਾਂਦੇ ਸੀ ਜੀ। ਇਸ ਨੂੰ ਕਿਵੇਂ ਰੂਪ ਦਿੱਤਾ ਜਾ ਸਕਦਾ, ਕਿਵੇਂ ਆਈਡੈਂਟੀਫਾਈ ਕਰ ਸਕਦੇ ਹਾਂ ਕਿ ਮੁਸਲਮਾਨ ਸੁਖਪਾਲ ਨੇ ਮਾਰਿਆ ਜਾਂ ਸਿੱਖ ਹਿੰਦੂ ਨੇ ਮਾਰਿਆ? ਠੀਕ ਹੈ ਜੀ, ਉਹ ਕਰਨ ਵਾਲੇ ਹੁੰਦੇ, ਠੀਕ ਹੈ ਠੀਕ ਹੈ। ਤੁਹਾਡੀ ਗੱਲ ਮੈਨੂੰ ਸਮਝ ਆ ਗਈ ਕਿ ਇਹ ਅੰਗਰੇਜ਼ਾਂ ਨੇ ਸਾਰਾ ਕੁਝ ਬੀਜ ਕੇ ਗਏ ਉਹ, ਠੀਕ ਹੈ ਨਾ। ਅੱਛਾ, ਪੰਜਾਬ ਤੇ ਆਉਂਦੇ ਆ, ਪੰਜਾਬ ਦੇ ਲਈ ਭਾਰਤੀ ਜਨਤਾ ਪਾਰਟੀ ਦਾ ਪੰਜਾਬ ਦੇ ਪਾਣੀਆਂ ਬਾਰੇ ਕੀ ਸਟੈਂਡ ਹੈ? ਪਾਣੀ ਦਾ ਸਾਡਾ ਤਾਂ ਖੁੱਲ੍ਹਾ ਸਟੈਂਡ ਹੈ ਜੀ ਇਸ ਬਾਰੇ ਕਿ ਪਾਣੀ ਜਿੱਥੇ ਹੈਗੇ ਉੱਥੇ ਸਭ ਦਾ ਹੱਕ ਹੈ। ਬੇਸਿਕਲੀ ਅੱਜ ਪੰਜਾਬ 'ਚ ਪਾਣੀ ਦਾ ਮੁੱਦਾ ਹੀ ਨਹੀਂ ਰਹਿ ਗਿਆ। ਅੱਛਾ, ਇਹਨੂੰ ਜਾਣ ਕੇ ਹਵਾ ਦਿੱਤੀ ਜਾ ਰਹੀ ਆ। ਅੱਛਾ, ਕਿ ਪਾਣੀ ਸਾਡੇ ਤਾਂ ਅਸੀਂ ਤਾਂ ਛਬੀਲਾਂ ਲਾਉਂਦੇ ਹਾਂ, ਔਰ ਜੇ ਦੇਖਿਆ ਵੀ ਜਾਵੇ ਪਾਣੀ ਪੀਣ ਵਾਲੇ ਪਾਣੀ ਦਾ ਨਹੀਂ, ਖੇਤੀਬਾੜੀ ਲਈ ਪਾਣੀ ਦਾ, ਖੇਤੀਬਾੜੀ ਦੇ ਪਾਣੀ ਦੀ ਵੀ ਸਾਡੇ ਕੋਲ ਕਮੀ ਨਹੀਂ ਹੈ ਜੀ। ਸਤਲੁਜ ਤੇ ਬਿਆਸ ਦੇ ਪਾਣੀ ਦੀ ਗੱਲ ਕਰਦੇ ਜੀ, ਪਾਣੀ ਫ੍ਰੀ ਹੈ, ਬਿਜਲੀ ਫ੍ਰੀ ਹੈ ਸਾਡੇ ਕੋਲ ਜੀ। ਨਹੀਂ, ਜਿਹੜਾ SYL ਤੁਸੀਂ ਦੇਖੀਏ ਨਾ, SYL ਦੀ ਗੱਲ ਕਰਦੇ ਆ, SYL ਦੇ ਮੁੱਦੇ ਦੇ ਉੱਤੇ ਤੁਹਾਡਾ ਕੀ ਸਟੈਂਡ ਹੈ? ਨਹੀਂ, ਸਟੈਂਡ ਤਾਂ ਮੈਂ ਤਾਂ ਕਹਾਂ ਨਾ ਜੀ, ਜੇ ਪਾਣੀ ਦੀ ਜ਼ਰੂਰਤ ਹੋਵੇ ਪਾਣੀ ਦਾ, ਅਸੀਂ ਤਾਂ ਸਾਡੀ ਤਾਂ ਜਿਹੜੀ ਬੀਜੇਪੀ ਦੀ ਸੋਚ ਹੈ, ਅਸੀਂ ਤਾਂ ਕਹਿੰਦੇ ਜਿਹੜਾ ਬਿਨਾਂ ਵਜ੍ਹਾ ਤੋਂ ਪਾਕਿਸਤਾਨ ਨੂੰ ਪਾਣੀ ਜਾ ਰਿਹਾ ਹੈ, ਉਸ ਪਾਣੀ ਨੂੰ ਰੋਕਣਾ ਚਾਹੀਦਾ। ਇਹ ਪਾਣੀ ਦੇ ਤਾਂ ਮਸਲਾ ਹੀ ਨਹੀਂ ਅੱਜ ਪੰਜਾਬ ਦੇ ਵਿੱਚ, ਕਿਸੇ ਇੱਕ ਮੀਡੀਆ ਦਾ ਜਾਂ ਆਪਾਂ ਕਹਿ ਦਈਏ ਜਾਂ ਕੁਛ ਜਿਹੜੇ ਸਵਾਰਥੀ ਬੰਦੇ ਨੇ ਰਾਜਨੀਤਿਕ, ਉਹ ਇਹਨੂੰ ਜਾਣ ਕੇ ਵਾਰ ਵਾਰ ਉਛਾਲਦੇ ਪਏ ਨੇ। ਅੱਛਾ, ਪੰਜਾਬ ਨੂੰ ਇਸ ਵੇਲੇ ਪਾਣੀ ਦੀ ਲੋੜ ਨਹੀਂ ਤੁਹਾਡੇ ਮੁਤਾਬਕ? ਪਾਣੀ ਪੰਜਾਬ ਕੋਲ ਇਸ ਟਾਈਮ ਸਫੀਸੈਂਟ, ਪਾਣੀ ਦਾ ਦੁਰਉਪਯੋਗ ਹੋ ਰਿਹਾ। ਬਲਕਿ ਈਵਨ ਅੱਜ ਕਿਸਾਨਾਂ ਨੂੰ ਇਹ ਦੱਸਣਾ ਚਾਹੀਦਾ ਕਿ ਅਸੀਂ ਇਸ ਤਰ੍ਹਾਂ ਦੀਆਂ ਫਸਲਾਂ ਲੈ ਗਏ ਜਿਹਨੂੰ ਘੱਟ ਪਾਣੀ ਦੀ ਜ਼ਰੂਰਤ ਹੋਵੇ, ਠੀਕ ਹੈ। ਅਗਰ ਐਸਾ ਵੀ ਹੈ, ਰਾਵੀ ਦਰਿਆ ਹੈ, ਚਨਾਬ ਹੈ, ਬਿਨਾਂ ਵਜ੍ਹਾ ਤੋਂ ਸਦੀਆਂ ਤੋਂ ਬਾਹਰ ਜਾਂਦਾ ਪਿਆ ਪਾਕਿਸਤਾਨ ਨੂੰ, ਅਸੀਂ ਆਪਣੇ ਭਰਾਵਾਂ ਦਾ ਪਾਣੀ ਰੋਕ ਕੇ ਔਰ ਪਾਕਿਸਤਾਨ ਨੂੰ ਦੇਈਏ, ਕਿੱਥੋਂ ਦਾ ਨਿਆਂ ਹੈ ਜੀ? ਅਨੰਦਪੁਰ ਸਾਹਿਬ ਦੇ ਮਤੇ ਬਾਰੇ ਤੁਹਾਡਾ ਕੀ ਵਿਚਾਰ ਹੈ? ਦੇਖੋ, ਅਨੰਦਪੁਰ ਦੇ ਮਤੇ ਨਾਲ ਜੀ ਅਸੀਂ ਕਹਿੰਦੇ ਕਿ ਜੇ ਇਹ ਸਿੱਖਾਂ ਦੀ ਜੋ ਮੰਗ ਸੀਗੀ ਉਹ ਜੇ ਅਗਰ ਇਸ ਤਰ੍ਹਾਂ ਦੀ ਹੈ ਕਿ ਪੂਰੇ ਹਿੰਦੁਸਤਾਨ ਨੂੰ ਸਮਾਜ ਪੂਰੇ ਸਿੱਖਾਂ ਵੱਲ ਦੇਖਦਾ ਪਿਆ ਹਿੰਦੁਸਤਾਨ, ਜਦੋਂ ਵੀ ਸਾਡੇ ਕੋਈ ਦੇਸ਼ ਦਾ ਮੁਖੀ ਆਰਮੀ ਚੀਫ ਸਿੱਖ ਬਣਦਾ ਹੈ, ਜਾਂ ਤੁਸੀਂ ਲਾ ਲਓ ਕਿ ਪ੍ਰਧਾਨ ਮੰਤਰੀ ਬਣਿਆ, ਤਾਂ ਪੂਰੇ ਦੇਸ਼ ਦੇ ਵਿੱਚ ਖੁਸ਼ੀਆਂ ਮਨਾਈਆਂ ਗਈਆਂ ਕਿ ਇੱਕ ਸਿੱਖ ਬਣਿਆ, ਔਰ ਇਹਨਾਂ ਦੇ ਹੱਥਾਂ ਦੇ ਵਿੱਚ ਦੇਸ਼ ਸੁਰੱਖਿਅਤ ਹੈ, ਬਸ਼ਰਤੇ ਕਿ ਉਹ ਸਿੱਖ ਗੁਰੂ ਦਾ ਸਿੱਖ ਹੋਣਾ ਚਾਹੀਦਾ, ਉਹਦੀ ਸੋਚ ਜਿਹੜੀ ਹੈਗੀ ਆ ਰਾਸ਼ਟਰ ਵਾਲੀ ਸੋਚ ਹੋਵੇ, ਤਾਂ ਪੂਰਾ ਦੇਸ਼ ਉਹ ਅਨੰਦਪੁਰ ਦਾ ਸਮਝਦਾ ਸੀ ਤਾਂ ਕਹਿੰਦੇ ਪੂਰੇ ਹਿੰਦੁਸਤਾਨ 'ਚ ਲਾਗੂ ਕਰੋ। ਮੈਂ ਪਿੱਛੇ ਜੇ ਜਦੋਂ ਜਗਜੀਤ ਸਿੰਘ ਚੌਹਾਨ ਜੀ ਸਵਰਗਵਾਸ ਨਹੀਂ ਹੋਏ ਸੀ, ਉਹਨਾਂ ਨੂੰ ਮਿਲਿਆ, ਮੈਂ ਜੀ ਤੁਸੀਂ ਜਿਹੜੀ ਖਾਲਿਸਤਾਨ ਹੈ ਪੂਰੇ ਹਿੰਦੁਸਤਾਨ ਨੂੰ ਖਾਲਿਸਤਾਨ ਕਿਉਂ ਨਹੀਂ ਬਣਾਉਂਦੇ, ਇੱਕ ਛੋਟੇ ਜਿਹੇ ਏਰੀਆ ਨੂੰ ਕਿਉਂ ਬਣਾ ਰਹੇ? ਮੈਂ ਕਿਹਾ ਉਹ ਰੱਖੀਏ ਆਪਾਂ ਨਨਕਾਣਾ ਸਾਹਿਬ ਨੂੰ ਰਾਜਧਾਨੀ ਬਣਾਈਏ। ਮੈਂ ਜਦੋਂ ਗੁਰੂ ਸਾਹਿਬ ਨੇ ਪੰਜ ਪਿਆਰੇ ਪੂਰੇ ਹਿੰਦੁਸਤਾਨ 'ਚੋਂ ਲਏ ਆ, ਤੇ ਸਾਨੂੰ ਕਿੱਥੇ ਦਿੱਕਤ ਹੈਗੀ ਕਿਸੇ ਨੂੰ ਲੈਣ ਦੀ? ਔਰ ਅੱਜ ਪੂਰਾ ਹਿੰਦੂ ਸਮਾਜ ਸਿੱਖ ਬਣਨ ਲਈ ਤਿਆਰ ਹੈ, ਤੁਸੀਂ ਬਸ਼ਰਤੇ ਉਹਨਾਂ ਨੂੰ ਬਣਾਓ ਤਾਂ ਸਹੀ, ਕੋਈ ਜਾਓ ਤਾਂ ਸਹੀ ਉਹਨਾਂ ਕੋਲ। ਅੱਛਾ, ਇਹਦਾ ਮਤਲਬ ਤੁਸੀਂ ਵੀ ਮਤਲਬ ਉਹਦੇ ਲਈ ਖਾਲਿਸਤਾਨ ਲਈ ਜਿਹੜਾ ਹੈ ਸਹਿਮਤ ਹੋ? ਨਹੀਂ, ਅਸੀਂ ਤਾਂ ਪੂਰੇ ਹਿੰਦੁਸਤਾਨ ਲਈ ਸਹਿਮਤ ਹੈ, ਇੱਕ ਇੰਨੀ ਕੁ ਪਿੰਡ ਲਈ ਜਾਂ ਇੱਕ ਕਸਬੇ ਲਈ ਸਹਿਮਤ ਨਹੀਂ ਹੈ ਅਸੀਂ।
ਜਾਂ ਉੱਥੇ ਕਿਸੇ ਕੱਟੜਤਾ ਦੀ ਸੋਚ ਹੋਵੇ, ਸਾਡੇ ਗੁਰੂਆਂ ਵਾਲੀ ਸੋਚ ਹੋਊਗੀ ਤਾਂ ਸਾਨੂੰ ਕਿਤੇ ਇਤਰਾਜ਼ ਨਹੀਂ। ਅੱਛਾ, ਆਨੰਦਪੁਰ ਦੇ ਮਤੇ ਲਈ ਸਹਿਮਤ ਨਹੀਂ ਤੁਸੀਂ, ਖਾਲਿਸਤਾਨ ਲਈ ਸਹਿਮਤ ਹੋ? ਨਹੀਂ, ਆਨੰਦਪੁਰ ਦਾ ਮਤਾ ਤਾਂ ਹੈ ਨਾ ਜੀ, ਤੁਸੀਂ ਇੱਕ ਸਮਾਜ ਦੇ ਲਈ ਕਰੋਗੇ, ਇੱਕ ਉਸ ਲਈ ਕਿ ਉਹਨੂੰ ਸਰਵਵਿਆਪੀ ਲਈ ਕਰੋ। ਅੱਛਾ, ਜਿਹਦਾ ਫਾਇਦਾ ਸਾਰੇ ਦੇਸ਼ ਨੂੰ ਹੋਵੇ। ਸਿੱਖ ਇੱਕ ਵੱਖਰੀ ਕੌਮ ਹੈ, ਇਹ ਤੁਸੀਂ ਮੰਨਦੇ ਹੋ? ਭਾਰਤੀ ਜਨਤਾ ਪਾਰਟੀ ਵਾਲੇ ਮੰਨਦੇ ਆ? ਅਸੀਂ ਤਾਂ ਕਿਸੇ ਨੂੰ ਪੂਰੇ ਵਿਸ਼ਵ 'ਚ ਨਹੀਂ ਵੱਖਰਾ ਮੰਨਦੇ ਜੀ, ਤਾਂ ਕਹਿੰਦੇ ਸਾਰੇ ਮਾਨਸਿਕੀ ਜਾਤ ਸਭਾ ਇੱਕ ਪਹਿਚਾਣ ਸਭ ਇੱਕ ਨੇ ਜੀ ਸਾਡੇ ਲਈ ਤਾਂ। ਨਹੀਂ, ਜਿਵੇਂ ਵੱਖ ਵੱਖ ਕੌਮਾਂ ਨੇ, ਫਿਰ ਆਪਾਂ ਹਿੰਦੂ ਵੀ ਤਾਂ ਕਹਿੰਦੇ ਨੇ ਕਿ ਅਸੀਂ ਕੌਮ ਹਾਂ, ਇੱਕ ਦੁਨੀਆ 'ਚ ਇੱਕ ਕੌਮ ਹੈ, ਵੱਡੀ ਕੌਮ ਹੈ, ਮੁਸਲਮਾਨ ਵੀ ਇੱਕ ਕੌਮ ਹੈ ਤੇ ਇਸਾਈ ਮਤ ਹੈ, ਜਿਹੋ ਮਤ ਹੈ। ਉਹਨਾਂ ਲੀਡਰਾਂ ਸਾਡੇ ਕਿਤੇ ਬੀਜੇਪੀ ਦਾ ਨੇਤਾ ਜਾਂ ਸਾਡਾ ਕੋਈ ਅਧਿਕਾਰੀ ਇਹ ਕਦੇ ਕਹਿੰਦਾ ਜੀ ਤੁਹਾਨੂੰ ਮਿਲੂਗਾ ਕਿ ਬੀਜੇਪੀ ਇੱਕ ਆਪਣਾ ਹਿੰਦੂ ਇੱਕ ਵੱਖਰੀ ਕੌਮ ਹੈ ਜਾਂ ਮੁਸਲਮਾਨ ਵੱਖਰੀ ਹੈ, ਸਾਡੇ ਦੇਸ਼ ਦੇ ਵਿੱਚ ਅਸੀਂ ਸਰਵ ਇੱਕੋ ਹੈ। ਬਾਦਲਾਂ ਨਾਲ ਅੱਜ ਕੱਲ ਕਿਵੇਂ ਚੱਲ ਰਹੀ ਹੈ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਚ? ਮੈਨੂੰ ਲੱਗਦਾ ਮਾਹੌਲ ਖੁਸ਼ਗਵਾਰ ਨਹੀਂ ਹੈਗਾ। ਦੁਖੀ ਹੋ ਤੁਸੀਂ ਵੀ ਬਾਦਲਾਂ ਤੋਂ? ਨਹੀਂ ਜੀ, ਅਸੀਂ ਨਾ ਤਾਂ ਦੁਖੀ ਹਾਂ ਜੀ, ਨਾ ਅਸੀਂ ਉਹਨਾਂ ਤੋਂ ਸੁਖੀ ਹਾਂ, ਇਹ 'ਚ ਕੋਈ ਸ਼ੱਕ ਨਹੀਂ ਹੈ। ਪਰ ਜਿੱਥੇ ਪੰਜਾਬ ਪੰਜਾਬੀਅਤ ਦਾ ਮਸਲਾ ਆਊਗਾ, ਦੇਖੋ ਪੰਜਾਬ ਦੇ ਵਿੱਚ ਪਿੱਛੇ ਜਿਹੇ ਨਸ਼ੇ ਬਹੁਤ ਵੱਡਾ ਇੱਕ ਕਲੰਕ ਹੈ ਸਾਡੇ ਪੰਜਾਬੀਆਂ 'ਤੇ ਔਰ ਪੰਜਾਬ ਦੇ ਉੱਤੇ, ਠੀਕ ਹੈ? ਉਹਦੇ ਉੱਤੇ ਜਿੰਨਾ ਕੰਮ ਹੋਣਾ ਚਾਹੀਦਾ ਸੀ, ਚਾਹੇ ਉਹ ਕੋਈ ਵੀ ਸਰਕਾਰ ਹੋਵੇ, ਮੈਂ ਇਹ ਨਹੀਂ ਕਹਿੰਦਾ ਬਾਦਲ ਸਰਕਾਰ ਹੋਵੇ, ਅਸੀਂ ਵੀ ਉਹਦੇ 'ਚ ਭਾਈਵਾਲ ਰਹੇ ਹਾਂ, ਚਾਹੇ ਉਹ ਕਾਂਗਰਸ ਸਰਕਾਰ ਹੋਵੇ, ਪਰ ਉਹਦੇ ਉੱਤੇ ਨਸ਼ਿਆਂ ਦੇ ਉੱਤੇ ਨਾਲੋਂ ਪਹਿਲਾਂ ਇਹਦੀ ਖੋਜ ਹੋਣੀ ਚਾਹੀਦੀ ਸੀ ਕਿ ਨੌਜਵਾਨ ਇੰਨੇ ਵੀਕ ਕਿਉਂ ਹੋ ਰਹੇ ਆ, ਨਸ਼ਿਆਂ ਦੀ ਇੰਨੀ ਜੇ ਡਿਮਾਂਡ ਆ ਸਪਲਾਈ ਹੋਵੇਗੀ, ਆਖਿਰ ਇੰਨੀ ਡਿਮਾਂਡ ਵਧੀ ਕਿਉਂ ਹੈ? ਐਸੀ ਕੀ ਖਾਣਿਆਂ ਦੇ ਵਿੱਚ ਕਮੀ ਆ ਗਈ, ਕਣਕਾਂ ਦੇ ਵਿੱਚ, ਸਾਡੇ ਸਬਜ਼ੀਆਂ ਦੇ ਵਿੱਚ, ਜਿਹਦੇ ਨਾਲ ਉਹਨੇ ਨਿਊਟ੍ਰੀਸ਼ਨ ਪੂਰੇ ਹੋਣ, ਜੋ ਨਿਊਟ੍ਰੀਸ਼ਨ ਪੂਰੇ ਤਾਂ ਕਦੇ ਵੀ ਉਹਨਾਂ ਨੂੰ ਨਸ਼ੇ ਦੀ ਡਿਮਾਂਡ ਹੀ ਨਹੀਂ ਆਵੇਗੀ। ਉਹ ਤਾਂ ਠੀਕ ਹੈ, ਕਹਿਣ ਦਾ ਭਾਵ ਇਹ ਹੈ ਕਿ ਬਾਦਲਾਂ ਨਾਲ ਤੁਹਾਡੀ ਹੁਣ, ਕਿਉਂਕਿ ਅਮਿਤ ਸ਼ਾਹ ਪਿੱਛੇ ਜੇ ਪੰਜਾਬ ਆਏ ਸੀ, ਉਹਨਾਂ ਨੇ ਪੰਜਾਬ ਇਕਾਈ ਦੀ ਕਾਰਜਕਾਰਨੀ ਦੀ ਮੀਟਿੰਗ 'ਚ ਕਿਹਾ ਕਿ ਭਾਰਤੀ ਜਨਤਾ ਪਾਰਟੀ 59 ਸੀਟਾਂ 'ਤੇ ਚੋਣ ਲੜੇਗੀ 2022 ਦੇ ਵਿੱਚ। ਇਹ ਤੁਹਾਨੂੰ ਯਾਦ ਹੈ? 117 ਮਹਾਰਾਜ, ਤੁਸੀਂ ਆਸ਼ੀਰਵਾਦ 117 'ਤੇ ਲੜਾਂਗੇ, 59 ਸੀਟਾਂ 'ਤੇ ਕਿਉਂ ਲੜਾਂਗੇ? ਦੇਖੋ ਇਹ ਮੈਂ ਉਹਨਾਂ ਦਾ 59 ਸੀਟਾਂ ਦਾ ਮੈਂ ਬਿਆਨ ਸੁਣਿਆ ਸੀ, ਠੀਕ ਹੈ ਨਾ, ਅਤੇ ਤੁਸੀਂ 117 ਕਹਿ ਰਹੇ ਹੋ, ਇਹ ਤਾਂ ਤੁਹਾਡੀ ਦੀਦਾ ਦਲੇਰੀ ਹੈ ਕਿ ਤੁਸੀਂ ਉਸ ਪੱਧਰ 'ਤੇ ਸੋਚ ਰਹੇ ਹੋ। ਇਹਦਾ ਮਤਲਬ ਹੈ ਕਿ ਬਾਦਲਾਂ ਨਾਲ ਤੁਹਾਡੀ ਟੁੱਟ ਗਈ ਹੈ ਹੁਣ ਪੂਰੀ ਤਰ੍ਹਾਂ, ਤਾਂ ਹੀ 117 'ਤੇ ਕਹਿ ਰਹੇ ਹੋ ਨਾ? ਨਹੀਂ ਜੀ, ਸਾਡੀ ਟੁੱਟੀ ਕਿਸੇ ਨਾਲ ਨਹੀਂ ਹੈ, ਨਾ ਅਸੀਂ ਤੋੜੀਏ, ਨਾ ਅਸੀਂ ਤੋੜਨ 'ਚ ਵਿਸ਼ਵਾਸ ਕਰਦੇ ਹਾਂ। ਇਹ ਡਿਪਲੋਮੈਟਿਕ ਕਿਸਮ ਦਾ ਇੱਕ ਸਟੇਟਮੈਂਟ ਹੈ ਤੁਹਾਡੀ, ਕਾਫੀ ਡਿਪਲੋਮੈਟਿਕ ਤਰੀਕੇ ਨਾਲ ਤੁਸੀਂ ਗੱਲ ਕਰ ਰਹੇ ਹੋ। ਨਹੀਂ, ਤੁਸੀਂ ਦੇਖੋ ਜੀ, ਦੇਖੋ ਇੱਕ ਗੱਲ ਹੈ, ਤੁਸੀਂ 117 ਸੀਟਾਂ 'ਤੇ ਚੋਣ ਲੜਨ ਦੀ ਗੱਲ ਕਰਦੇ ਹੋ, ਠੀਕ ਹੈ ਨਾ, ਅਤੇ ਅਮਿਤ ਸ਼ਾਹ 59 ਸੀਟਾਂ 'ਤੇ, ਚਲੋ ਆਪਾਂ ਉਹਨਾਂ ਦਾ ਵੀ ਮੰਨ ਲੈਂਦੇ ਕਿ 117 'ਤੇ, ਪਰ ਤੁਸੀਂ ਇੱਕ ਲੰਮਾ ਸਮਾਂ ਤੁਸੀਂ ਬਾਦਲ ਦਲ ਦਾ ਸਾਥ ਦਿੱਤਾ, ਅਤੇ ਇਹ ਮੰਨਿਆ ਜਾਂਦਾ ਕਿ ਬਾਦਲਾਂ ਨੇ ਬਰਗਾੜੀ ਦੇ ਵਿੱਚ ਗੋਲੀ ਚਲਾਈ, ਬਾਦਲਾਂ ਦੀ ਪੁਲਿਸ ਨੇ ਜਦੋਂ ਉਹਨਾਂ ਦਾ ਰਾਜ ਸੀ, ਅਤੇ ਗੁਰਦਾਸਪੁਰ ਦੇ ਵਿੱਚ ਗੋਲੀ ਚਲਾਈ ਜਦੋਂ ਉਹ ਪ੍ਰੋਟੈਸਟ ਕਰ ਰਿਹਾ ਸੀ, ਇੱਕ ਨੌਜਵਾਨ ਉੱਥੇ ਸ਼ਹੀਦ ਹੋਇਆ, ਅਤੇ ਉਹਦਾ ਉਹਨਾਂ ਦਾ ਸਾਥ ਦੇਣ ਲਈ ਵੀ ਤੁਸੀਂ ਕਿਤੇ ਜ਼ਿੰਮੇਵਾਰ ਮੰਨਦੇ ਹੋ ਆਪਣੇ ਆਪ ਨੂੰ, ਜਾਂ ਉਹ ਪਾਰਟੀ ਦੀ ਇੱਕ ਉਸ ਤਰ੍ਹਾਂ ਦੀ ਤਿਆਰ ਕੀਤੀ ਹੋਈ ਰੂਪ ਰੇਖਾ ਸੀ? ਨਹੀਂ, ਬਿਲਕੁਲ ਨਹੀਂ ਜੀ, ਨਾ ਅਸੀਂ ਕਿਸੇ ਦੇ ਤਿਆਰ ਕੀਤੇ ਹੋਏ ਹਾਂ। ਬੀਜੇਪੀ ਭਾਰਤੀ ਜਨਤਾ ਪਾਰਟੀ ਵਰਲਡ ਦੀ ਸਭ ਤੋਂ ਵੱਡੀ ਆਰਗੇਨਾਈਜੇਸ਼ਨ ਹੈ। ਇੱਕ ਜੋ ਬਰਗਾੜੀ ਕਾਂਡ ਹੋਇਆ, ਪਹਿਲੇ ਤਾਂ ਅਸੀਂ ਉਹਨੂੰ ਬਹੁਤ ਦੁਰਭਾਗਿਆ ਮੰਨਦੇ ਹਾਂ ਜੀ, ਕਿ ਇੱਕ ਸਾਡੇ ਅਤੀ ਪੂਰੇ ਹਿੰਦੁਸਤਾਨ ਦਾ ਗ੍ਰੰਥ ਹੈ, ਇੱਕ ਕਿਸੇ ਇੱਕ ਸਿੱਖ ਸਮਾਜ ਦਾ ਨਹੀਂ ਹੈ ਇਹ, ਪੂਰੇ ਵਿਸ਼ਵ ਦਾ, ਅਸੀਂ ਤਾਂ ਇਹਨੂੰ ਵਿਸ਼ਵ ਦਾ ਹੀ ਮੰਨਦੇ ਹਾਂ, ਠੀਕ ਹੈ, ਜਿੱਥੇ ਮਾਨਵਤਾ ਦੀ ਭਲਾਈ ਦੇ ਲਈ ਇਹਨਾਂ ਮਿਲਿਆ। ਇਹ ਬੜੀ ਵੱਡੀ ਦੁਖਦਾਈ ਘਟਨਾ, ਔਰ ਇਸ ਨੂੰ ਸੰਜੀਦਗਾ ਦੇ ਨਾਲ, ਸੰਜੀਦਗੀ ਦੇ ਨਾਲ ਇਸਦੀ ਜਿਹੜੀ ਹੈਗੀ ਆ ਇਨਕੁਆਇਰੀ ਨਹੀਂ ਹੋਈ, ਔਰ ਇਨਕੁਆਇਰੀ ਦੇ ਨਾਲ ਉਸ 'ਚ ਇੱਕ ਰਾਜਨੀਤੀ ਖੇਡੀ ਗਈ, ਜਿਹਨਾਂ ਪਾਰਟੀਆਂ ਨੂੰ ਉਮੀਦ ਸੀ ਕਿ ਸਾਡੀ ਸਰਕਾਰ ਆਵੇਗੀ ਜੀ, ਕਿਸੇ ਨੇ ਸਹਿਯੋਗ ਨਹੀਂ ਕੀਤਾ। ਇਹੋ ਜਿਹੇ ਮਾਮਲੇ ਜਿਹੜੇ ਹੁੰਦੇ ਆ, ਸੰਜੀਦਾ ਮਾਮਲੇ ਹੁੰਦੇ ਆ, ਇੱਕ ਇੱਕ ਇਨਸਾਨ ਦਾ ਇਨਸਾਨੀਅਤ ਤੌਰ 'ਤੇ ਫਰਜ਼ ਬਣਦਾ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਆਪ ਪਾਰਟੀ ਹੋਵੇ, ਚਾਹੇ ਜੋ ਵੀ ਹੋਇਆ, ਜੋ ਵੀ ਸੰਪਰਦਾਇ। ਇੱਕ ਇੱਕ ਸਵਾਲ, ਛੋਟਾ ਜਿਹਾ ਸਵਾਲ ਹੋਰ, ਆਪਾਂ ਫਿਰ ਬ੍ਰੇਕ 'ਤੇ ਜਾਵਾਂਗੇ, ਗੱਲਾਂ ਆਪਣੀਆਂ ਬਹੁਤ ਨੇ। ਹਾਂਜੀ, ਇਹ ਭਾਰਤੀ ਜਨਤਾ ਪਾਰਟੀ ਅਤੇ RSS ਸਿੱਖਾਂ ਦੇ ਮਸਲਿਆਂ 'ਚ ਦਖਲ ਦਿੰਦੇ ਨੇ, ਧਾਰਮਿਕ ਮਸਲਿਆਂ ਦੇ ਵਿੱਚ, ਕੀ ਇਸ ਤਰ੍ਹਾਂ ਦੀ ਕੋਈ? ਮੈਂ ਬਿਲਕੁਲ ਹੀ ਨਹੀਂ ਜੀ, ਇਸ ਤਾਂ ਅਸੀਂ ਤਾਂ ਬਲਕਿ ਅਪੀਲ ਕਰਦੇ ਹਾਂ ਕਿ ਇਹ ਅੰਮ੍ਰਿਤਾ ਸੰਚਾਰ ਪੂਰੇ ਹਿੰਦੁਸਤਾਨ 'ਚ ਲੈ ਕੇ ਆਈਏ, ਪੂਰੇ ਹਿੰਦੁਸਤਾਨ ਨੂੰ ਸਿੱਖ ਬਣਾਓ। ਅੱਛਾ, ਉਹਦੀ ਮੈਂ ਇੱਕ ਉਦਾਹਰਣ ਐਗਜ਼ਾਮਪਲ ਦਿੰਦਾ ਮੈਂ ਤੁਹਾਨੂੰ, ਕਿ 1999 'ਚ ਖਾਲਸਾ ਪੰਥ ਨੇ ਸਿਰਜਣਾ ਦਿਵਸ ਮਨਾਇਆ ਆਨੰਦਪੁਰ ਸਾਹਿਬ ਦੇ ਵਿੱਚ, ਵਾਜਪਾਈ ਪ੍ਰਧਾਨ ਮੰਤਰੀ ਸਨ, ਉਹਨਾਂ ਨੇ 100 ਕਰੋੜ ਰੁਪਇਆ ਦਿੱਤਾ ਸੀ ਉਦੋਂ। ਉਹ 100 ਕਰੋੜ ਰੁਪਇਆ ਕੈਸ਼ ਨਹੀਂ ਸੀ ਦਿੱਤਾ, ਇਨਡਾਇਰੈਕਟਲੀ ਅਸਿੱਧੇ ਤੌਰ ਦੇ ਉੱਤੇ ਕਿਤਾਬਾਂ ਛਾਪਣ ਲਈ ਅਤੇ ਪ੍ਰਚਾਰ ਸਮੱਗਰੀ ਵੰਡਣ ਦੇ ਲਈ ਦਿੱਤਾ ਸੀ।
वो प्रचार समगरी की एक किताब सी जिहड़ी श्रोमणी गुरुद्वारा प्रबंधक कमेटी ने बादल दल ने जिहदा तुसी साथ दे रहे हो ते जिहदे चुने हुए जिहड़े प्रधान हुंदे ने कमेटी दे उन्हां ते स्टैंप कहिंदे नागपुर तों लगदी है। उस श्रोमणी कमेटी ने उस वेले किताब रिलीज़ की सी सिख इतिहास हिंदी च किताब सी जिहदे च सिख गुरुआं नूं चोर कातल ते लुटेरे तक कहा गया सी। हाँ जी हो गया जी सवाल हो गया। हाँ जी हाँ जी सिख इतिहास लाया पूर्ण इन्हां दे सिलेबस जिहड़ा हैगा सिक्खी दा ओह पढ़ाया जाऊगा और सिक्खी बनण लई प्रेरित कीता सुखपाल सिंह जी सत्कारयोग सुखपाल सिंह जी इत्थे। हां जी इत्थे एक छोटा जिहा ब्रेक लैने आ ब्रेक तो बाद अपनी गल तुसीं पूरी करना ते सवाल होर बहुत भी ने गल्लां करनियां ने तुहाडे नाल साडे नाल कॉलर दर्शक भी बहुत जुड़े हुए ने वह भी गल्लां करनगे उन्हां नूं भी आपां लैणा हैगा कॉल लैणी है उन्हां दी जल्दी परतदे आ इस छोटे जिहे ब्रेक तो बाद देखदे रहो इसे तरह जस पंजाबी। स्वागत है तुहाडा सारयां दा ब्रेक तो बाद मैं हाजिर हाँ अज दा मुद्दा लैके तो सिखां ते पंजाब बारे बीजेपी की सोच इस विषय के उत्ते आपां गलबात कर रहे हैं। पंजाब तो भारतीय जनता पार्टी के जिहड़े सकत्तर ने सुखपाल सिंह सराह साडे नाल स्काइप के जरिए बने हुए ने उन्हां दे नाल साडी गलबात चल रही है तो अगे वधण तो पहलां बहुत सारे कॉलर साडे नाल जुड़े हुए ने मैं दस दिया कि कुछ मिनट वो इंतजार करन उन्हां दी गलबात भी असीं शुरू करांगे। तो सुखपाल सिंह जी नूं मेरी आवाज़ आ ही रही है तो मैं ये जिहड़े सुखपाल सिंह जी इहदे चों मैं ये संविधान है भारत का संविधान है आर एस एस दे नागपुर यूनिट वालों लिखा गया तो इहनू 2019 दीआं जिहड़ीआं लोक सभा चोणां सन उहनां दे विच अमित शाह जिहड़े उस वेले बीजेपी के प्रधान सन उन्होंने उस वेले दे जिहड़े रह चुके गृहमंत्री राजनाथ सिंह उन्हां दी मौजूदगी दे विच वंडिया गया ते इहदियां मैं कुछ आत्मा दसदा इहदे च लिखा हो कहिंदे भारत का यह नवीन संविधान हिंदू धर्म पर आधारित है। इस संविधान के मुताबिक भारत को एक हिंदू राष्ट्र घोषित किया जाता है। अब भारत की जगह केवल हिंदुस्तान शब्द का प्रयोग किया जाएगा। हिंदू धर्म की मान्यता है कि हर एक मनुष्य दूसरे मनुष्य से भिन्न है। तुसीं कह रहे हो मानस की जात सब एक पहचान वो हर एक मनुष्य दूसरे मनुष्य से भिन्न है इसलिए हर एक मनुष्य को समान नागरिकता नहीं दी जा सकती। नागरिकता का अधिकार धर्म होगा। आजकल बहुत सारी जातियां और धर्म हो गए हैं इसलिए उसको एक सूत्र में परोना बहुत जरूरी है। सरकारी नौकरियों में पदों का वितरण संसद और विधानसभाओं में सदस्यों का चयन आदि इन चारों वर्णों के आधार पर किया जाएगा। किसी अपराधी की सजा का निर्णय हिंदू धर्म द्वारा बनाई गई वर्ण व्यवस्था के अनुसार होगा। नारी को भगवान ने बच्चे पैदा करने के लिए ही बनाया है इसलिए उसके अधिकारों को हिंदू धर्म के अनुसार सीमित किया जा रहा है। ज्यादा लंबा ना लेके जाओ एक बस छोटा छोटा मैं पूरी किताब नहीं लेके आया था ही। इस संविधान के अनुसार ब्राह्मण को सबसे पवित्र इंसान और गाय को सबसे पवित्र पशु घोषित किया जाता है। ते इसको मैं हुण बिचों बिचों पढ़ के नागरिकता दी गल सुन लो। ब्राह्मण सर्वप्रथम नागरिक होएगा। अन्य सभी जाति व धर्मों के लोगों को चतुर्थ श्रेणी के नागरिक घोषित किया जाता है। इन सबको शूद्र नाम से ही पुकारा जाएगा। इनमें बौद्ध जैन सिख ईसाई पारसी मुसलमान आदि धर्म के लोग सम्मिलित होंगे। ठीक है जी ते अगे तुसी देखो वोट का अधिकार केवल ब्राह्मण क्षत्रिय और वैश्य को वोट देने का अधिकार होगा। शूद्र और नारी को वोट देने का अधिकार नहीं होगा। ब्राह्मण के वोट की कीमत क्षत्रिय के 100 वोट के वैश्य के 1000 वोट के बराबर होगी। उदाहरण के लिए एक चुनाव में यदि एक ब्राह्मण वोट डालता है और 99 क्षत्रिय या ठाकुर वोट डालते हैं तो ब्राह्मण के वोट की कीमत ज्यादा होगी और उसका उम्मीदवार विजयी होगा। तो ऐसे तरह वो 999 वाली गल है। सूचना का अधिकार
मोबाइल और इंटरनेट का प्रयोग केवल ब्राह्मण ही कर सकेंगे, बाकी अन्य वर्ण के लोगों को इसकी अनुमति नहीं है। तो इदां दीआं गल्लां ये देखो मेरे को बीजेपी वालों मानता दिती गई है इसनू मूक रूप दे विच कि इसनू हौली हौली भारत दे विच लागू एकदम नहीं लागू किया जाएगा। यदि डेट दी गई है कि 21 मार्च 2020 तो यदि शुरुआत हो जाएगी चंगी तरह। अच्छा तो हूँ ये COVID-19 आके कि रोक तो नहीं लगी? नहीं सवाल तो सवाल पूरा हो गया, कोविड तो आप बाद च देखा जी, सवाल थोड़ा हो गया। हाँ हाँ सवाल पूरा हो गया। मैं ये संविधान नूं तुसीं नहीं मन्नदे, मैं जिम्मेदारी नाल तुहानूं बेनती करदा कि जिहड़ा तुसीं सवाल पढ़िया है यह एक अनपढ़ आदमी भी इस तरह का सवाल या किताब नहीं लिखता जी। ठीक है तुसी खुद सोचो एक जिम्मेवार वाली सीट पर बैठे हुए हैं तुसी कि तुहानूं ये गल हजम हो रही है? बिल्कुल नहीं। कि साढ़े किसी भी ग्रंथ के मनु स्मृति वेद रामायण गीता गुरु ग्रंथ साहब के कोई ऐसा किसी प्रति नफरत वाला शब्द है? पहला तो सबनों RSS की फुल फॉर्म समझनी होगी, वह एक राष्ट्र की स्वयं सेवक संघ है, कोई किसी की उत्थे निजी जायदाद नहीं है। अच्छा अपने नाल कॉलर जुड़े हुए ने कुछ? नहीं नहीं जी मैं एक मिनट दस देवा प्लीज। हाँ प्लीज तुसी एडा वड्डा दोष लाया, यह किताब जिहड़ी लिखी है झूठ दा पलंदा किसी ने बहुत साजिश नाल, मैं 1947 तो पहला लिखी सी ना दस्सिया सी ना जी कि मैं जनरल मनमोहन सिंह जी का मैनू सुभाग प्राप्त होया, मैं उन्होंने को बड़ी देर रहा रहा जो मैं यूनीवर्सिटी हुंदे सी ते मैं उन्होंने घर चल जाना, मैं वह जिहड़ियां कथावां सीगियां मैं उन्होंने तो सुनिया हुई ने कि किस तरह अंग्रेज करते होंगे। वीर जी ये किताब कोई भी लिख के मैं तुहाडे बारे लिख दिंदा जी, तुसीं अमेरिका च बैठे हो जी देखो उन्होंने इस तरह कहा जी जे असी खालिस्तान बनाता असी जी हिंदू राष्ट्र बनाता असी जी इस्लामिक देश बनाता असी फलाने नूं बढ़ देंगे असी वह कर देंगे, लिखण ते की जोर लगता है? पर आपां एक सभिक लोग हैं कि यह जी किताब नूं मान्यता कोई दे सकता है? अच्छा इहदा खंडन कोई करूगा कोई नहीं खंडन साडी ते नज़र च अज आई है इस तरह दी किताबां झूठ दा पलंदा छापा जा रहा, सानूं हिंदुस्तान ते मिलदी नहीं है अमेरिका जी क्यों मिल रही है किताब? चलो मैं चाहांगा मैं बेनती भी करांगा थोनू कि कोई वड्डा लीडर इहनू कंडेम करे कि ये साडी नहीं है। कंडेम तुसी भेजो जी मैनू इहदी कापी ये सारी हूबहू किताब भेजो, मैं ईवन प्रधानमंत्री जी दे भी इह ध्यान च लिया के देवांगा और गृह मंत्री दे गुप्त रूप दे विच RSS दे वंडी गई है, गुप्त रूप दे विच वंडी गई है जी ये। मैनूं लगदा हाले जिहड़ियां भारत दे विच रैलियां हुंदियां ने ना RSS ते बीजेपी दीआं उहनां दे विच हिस्सा लैणा शुरू करो, साडे बंदे लैंदे ने हिस्सा विच साडी रैली च नहीं कोई इहो जिहा बंदा आउंदा जी। ते वेरी गुड, मैं कहिंदा जी मेरे हाथ जोड़ के बेनती है सानूं इहो जिहा लिटरेचर जरूर दिओ। अच्छा अमरीका दे विच औगण जरूर दसने चाहीदे आ किसे बंदे च, मैं औगणा दा भरिया होया मैं धन्यवाद करदा। ये तुहाडा वड्डा पण है जी, तुसीं इन्ने वधिया तरीके नाल सुणी गलबात। हां ये वड्डा पण है तुहाडा, सैल्यूट। अच्छा अमरीका च तुहाडे कुछ प्रतिनिध है ने पार्टी दे जिहड़े सरगर्म होके साडे पंजाब तों कम कर रहे ने, जिन्हां दा असीं सहयोग कर सकीए उहनां दा किसे दा नाम दसो भी ਸਾਨੂੰ ਲੋੜ ਪਏ ਤਾਂ ਅਸੀਂ ਗੱਲਬਾਤ ਕਰ ਸਕੀਏ ਉਹਨਾਂ ਨੂੰ ਇੱਥੇ ਬੁਲਾ ਕੇ। ਮੈਂ ਨਾ ਜੀ ਪਲੀਜ਼ ਮੈਨੂੰ ਥੋੜਾ ਟਾਈਮ ਦਿਓ, ਮੈਂ ਤੁਹਾਨੂੰ ਉਹਨਾਂ ਦਾ ਨਾਮ ਐਡਰੈਸ ਮੋਬਾਈਲ ਨੰਬਰ ਸਾਰੇ ਦੇਵਾਂਗਾ ਜੀ ਜੀ। ਹਾਂਜੀ ਹਾਂਜੀ ਜੀ, ਕਿਉਂਕਿ ਪੂਰੇ ਵਿਸ਼ਵ ਦੇ ਵਿੱਚ ਹੀ ਸਾਡੀਆਂ ਇਕਾਈਆਂ ਹੈਗੀਆਂ ਜੀ, ਕਿਤੇ ਜ਼ਿਆਦਾ ਸਰਗਰਮ ਨੇ ਕਿਤੇ ਘੱਟ ਸਰਗਰਮ ਨੇ, ਹੁਣ ਸਾਰੇ ਸਰਗਰਮ ਹੋਣ ਤੇ ਲੱਗੇ ਜੀ। ਆਪਾਂ ਕਾਲ ਲੈਣੀ ਸ਼ੁਰੂ ਕਰਦੇ ਹਾਂ ਵੀ ਸਾਡੇ ਦਰਸ਼ਕ ਬਹੁਤ ਦੇਰ ਦੇ ਵੇਟ ਕਰ ਰਹੇ ਨੇ। ਹਾਂਜੀ ਹਾਂਜੀ ਸਵਾਗਤ ਹੈ ਜੀ ਔਨ ਏਅਰ ਹੋ ਤੁਸੀਂ। ਹਾਂਜੀ ਸਤਿ ਸ਼੍ਰੀ ਅਕਾਲ ਸੁਰਿੰਦਰ ਸਿੰਘ ਤੇ ਸਤਿ ਸ਼੍ਰੀ ਅਕਾਲ ਸੁਖਪਾਲ ਜੀ। ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਨਰੇਸ਼ ਸਿੰਘ ਬੋਲਦਾ ਨਹੀਂ ਔਰ ਤੂੰ? ਹਾਂਜੀ ਹਾਂਜੀ। ਅੱਛਾ ਭਾਈ ਸੁਖਪਾਲ ਸਾਹਿਬ ਨੇ ਬੜੀ ਵਧੀਆ ਗੱਲਾਂ ਕੀਤੀਆਂ ਜੀ, ਤੇ ਇਹਨਾਂ ਨੇ ਵੈਸੇ ਚਲੋ ਮਾਫ ਕਰਨਾ ਕਰ, ਉਹਨਾਂ ਨੇ ਪੁੱਛ ਹੀ ਲਿਆ ਕਿ ਮੇਰਾ ਦੱਸੋ ਮਤਲਬ ਜੇ ਤੁਸੀਂ ਮੇਰੇ ਅੰਦਰ ਕੋਈ ਦੋਸ਼ ਹੈਗਾ ਤੁਸੀਂ ਮੈਨੂੰ ਮਤਲਬ ਪੁਆਇੰਟ ਕਰ ਸਕਦੇ ਹੋ। ਠੀਕ ਹੈ। ਤੇ ਉਹਨਾਂ ਨੇ ਪਹਿਲਾਂ ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਸੀ ਕਿ ਅਸੀਂ ਪੰਜਾਬ ਦੇ ਪਾਣੀ ਵਿੱਚ ਪੰਜਾਬ ਦੇ ਵਿੱਚ ਕੋਈ ਮਸਲਾ ਨਹੀਂ ਪਾਣੀਆਂ ਦਾ। ਜਦੋਂ ਹਰਿਆਣੇ ਦੇ ਵਿੱਚ ਇਲੈਕਸ਼ਨ ਹੋਈ ਸੀ ਜਿਹੜਾ ਮਤਲਬ ਸਤਲੁਜ ਤੇ ਮਤਲਬ ਦੂਸਰੀ SLI ਦਾ ਮਸਲਾ ਸੀਗਾ ਜਿਹੜਾ ਉੱਥੇ ਦਾ ਖਟੜਾ ਸੀਗਾ, ਉਹ ਕਹਿੰਦਾ ਮੈਂ ਆਪਣੇ ਖੂਨ ਦਾ ਕੱਲਾ ਕੱਲਾ ਕਤਰਾ ਬਹਾ ਦਊਂਗਾ ਅਗਰ ਪੰਜਾਬ ਤੋਂ ਮੈਨੂੰ ਪਾਣੀਆਂ ਦਾ ਹੱਕ ਨਾ ਮਿਲਿਆ। ਸੁਖਪਾਲ ਸਾਹਿਬ ਨੋਟ ਕਰੋ ਗੱਲ ਮੇਰੀ। ਹਾਂਜੀ ਕਰ ਲਈ ਕਰ ਗੱਲ ਕਹਿਣਾ ਜੀ ਜੀ ਜੀ। ਦੂਸਰੀ ਗੱਲ ਹਾਂਜੀ, ਤੁਸੀਂ ਕਹਿੰਦੇ ਕਿ ਮਤਲਬ ਸਾਰੇ ਹਿੰਦੁਸਤਾਨ ਦੇ ਵਿੱਚ ਤੇ ਮਤਲਬ ਖਾਲਿਸਤਾਨ ਹੋਣਾ ਚਾਹੀਦਾ, ਜਿਹੜਾ ਵੀ ਧਰਮ ਕਿਸੇ ਮਤਲਬ ਉਹਦੀ ਬੇਸਿਕ ਲੈਂਗੁਏਜ ਦੇ ਨਾਲ ਜੁੜਿਆ ਹੋਇਆ, ਅੱਜ ਤੁਸੀਂ ਹਰਿਆਣੇ ਦੇ ਅੰਦਰ ਪੰਜਾਬੀ ਤਾਂ ਲਾਗੂ ਨਹੀਂ ਕਰਵਾ ਸਕੇ,
ਸਾਡਾ ਮੱਲਾ ਬੰਨਾ ਵਸੀਮਾ ਆ ਤੇ ਉੱਥੇ ਤਾਂ ਤੁਸੀਂ ਲਿਆ ਕੇ ਉਹ ਪਰਿਉਮਲ ਉਹ ਬਿਠਾਲ ਦਿੱਤੀ ਤੇ ਉੱਥੇ ਦੀ ਬਾਕੀ ਤੁਸੀਂ ਕੀ ਕਰ ਸਕਦੇ ਹੋ ਅੱਜ ਤੱਕ ਹੁਣ ਮਤਲਬ ਦਿੱਲੀ ਦੇ ਅੰਦਰ ਭਾਜਪਾ ਦੀ ਸਰਕਾਰ ਆ ਇਸ ਵੇਲੇ ਕਰੋਨਾ ਮਹਾਮਾਰੀ ਨਾਲ ਪੰਜਾਬ ਦਾ ਕਿਸਾਨ ਮਜ਼ਦੂਰ ਤੇ ਸਾਰੀ ਦੁਨੀਆ ਰਹੀ ਆ ਇੱਕ ਮਿੰਟ ਬੰਦ ਕਰੋ ਮੈਂ ਸੁਖਪਾਲ ਦੁਪਨੇ ਸੁਰਿੰਦਰ ਸਾਹਿਬ ਤੇ ਕੀ ਤੁਸੀਂ ਮਤਲਬ ਪੰਜਾਬ ਨੂੰ ਕੋਈ ਸਪੈਸ਼ਲ ਪੈਕੇਜ ਦੇ ਸਕੇ ਹੋ ਕੀ ਤੁਹਾਡੀ ਸਰਕਾਰ ਆ ਕਦੇ ਇੱਕ ਵਾਰੀ ਵੀ ਕਿਹਾ ਕਿ ਮਤਲਬ ਅੱਜ ਤੱਕ ਕਦੇ ਇੱਕ ਦੁੱਖੀ ਦੀ ਮਤਲਬ ਸਰਕਾਰ ਨੇ ਮਦਦ ਦਿੱਤੀ ਹੋਵੇ ਸੁਖਪਾਲ ਸਾਹਿਬ ਸਾਹਮਣੇ ਬੈਠੇ ਮਤਲਬ ਇਸ ਗੱਲ ਦਾ ਜਵਾਬ ਦੇਣ ਮੈਂ ਬੰਦ ਕਰਨ ਲੱਗਾ ਫੋਨ ਓਕੇ ਤੁਹਾਡਾ ਦੋਹਾਂ ਦਾ ਬਹੁਤ ਬਹੁਤ ਧੰਨਵਾਦ ਓਕੇ ਜੀ ਧੰਨਵਾਦ ਜੀ ਤੁਹਾਡਾ ਤੇ ਪਾਣੀਆਂ ਦੀ ਜਿਹੜੀ ਵੀਰ ਜੀ ਨੇ ਗੱਲ ਕੀਤੀ ਆ ਕਿ ਪਾਣੀ ਪਹਿਲਾਂ ਤਾਂ ਸਾਨੂੰ ਸਾਫ਼ ਕਰਨ ਦੀ ਜ਼ਰੂਰਤ ਹੈ ਨਿਰਮਲ ਕਰਨ ਦੀ ਜ਼ਰੂਰਤ ਹੈ ਦੂਸਰੀ ਜਦੋਂ ਸਭ ਨੂੰ ਪਤਾ ਹੈ ਕਿ ਬੀਜੇਪੀ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਹ ਨਹਿਰ ਹੀ ਬੰਦ ਕਰ ਦਿੱਤੀ ਤੇ ਹੁਣ ਉਹ ਨਹਿਰ ਕੀ ਨੇ ਖੋਦਣੀ ਹੈ ਇੱਕ ਪਤਾ ਨਹੀਂ ਸਾਡੇ ਦੇਸ਼ ਦੇ ਲੋਕ ਜਦੋਂ ਇਹ ਲੀਡਰ ਮੈਂ ਕਹਿੰਦਾ ਵੀ ਚਾਹੇ ਮੇਰੀ ਪਾਰਟੀ ਦਾ ਲੀਡਰ ਹੋਵੇ ਕੋਈ ਇਸ ਤਰ੍ਹਾਂ ਦੇ ਕੋਈ ਬਿਆਨ ਦਿੰਦਾ ਹੈ ਤਾਂ ਉਹ ਖੂਨ ਦਾ ਕਤਰਾ ਵਹਾ ਦਿਆਂਗੇ ਖੂਨ ਦਾ ਉਹ ਕਰ ਦਿਆਂਗੇ ਕੋਈ ਲੀਡਰ ਛੇਤੀ ਮਰਦਾ ਨਹੀਂ ਮੈਂ ਇੱਕ ਸਪਸ਼ਟ ਆਦਮੀ ਹਾਂ ਮੇਰੇ ਕੋਲ ਬੀਜੇਪੀ ਦੀ ਜ਼ਿੰਮੇਵਾਰੀ ਆ ਬਹੁਤ ਸਾਰੇ ਵੱਖਰੀ ਆ ਆਪਾਂ ਇੱਥੇ ਇੱਕ ਬ੍ਰੇਕ ਲਈ ਰੁਕਦੇ ਹਾਂ ਆਪਾਂ ਇੱਥੇ ਇੱਕ ਛੋਟਾ ਜਿਹਾ ਵਕਫਾ ਲੈਂਦੇ ਹਾਂ ਵਕਫੇ ਤੋਂ ਬਾਅਦ ਜਲਦੀ ਪਰਤਦੇ ਹਾਂ ਉਸ ਤੋਂ ਬਾਅਦ ਦਰਸ਼ਕਾਂ ਦੀਆਂ ਗੱਲਾਂ ਹੋਣਗੀਆਂ ਸਾਰਿਆਂ ਦੀਆਂ ਕਿਉਂਕਿ ਅਸੀਂ ਦ੍ਰਿੜ ਹਾਂ ਪੂਰੀ ਤਰ੍ਹਾਂ ਕਿਉਂਕਿ ਸ਼ੋਅ ਹੈਗਾ ਜਿਹੜਾ ਤੁਹਾਡਾ ਹੈ ਮੇਰਾ ਸ਼ੋਅ ਨਹੀਂ ਤੁਹਾਡਾ ਸ਼ੋਅ ਹੈ ਮੈਂ ਤਾਂ ਤੁਹਾਡਾ ਇੱਕ ਇਹਨੂੰ ਚਲਾਉਣ ਵਾਲਾ ਇੱਕ ਵਾਹਕ ਹੈ ਬ੍ਰੇਕ ਤੋਂ ਬਾਅਦ ਪਰਤਦੇ ਹਾਂ ਜਲਦੀ ਦੇਖਦੇ ਰਹੋ ਜਸ ਪੰਜਾਬੀ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਅੱਜ ਦਾ ਮੁੱਦਾ ਦੇ ਵਿੱਚ ਅੱਜ ਦਾ ਮੁੱਦਾ ਹੈ ਸਿੱਖਾਂ ਅਤੇ ਪੰਜਾਬ ਬਾਰੇ ਭਾਰਤੀ ਜਨਤਾ ਪਾਰਟੀ ਦੀ ਸੋਚ ਕੀ ਹੈ ਬੀਜੇਪੀ ਪ੍ਰੋਗਰਾਮ ਔਨ ਪੰਜਾਬ ਐਂਡ ਸਿੱਖਸ ਇਸ ਮੁੱਦੇ ਦੇ ਉੱਤੇ ਅਸੀਂ ਗੱਲਬਾਤ ਕਰ ਰਹੇ ਹਾਂ ਅਤੇ ਬ੍ਰੇਕ ਤੋਂ ਪਹਿਲਾਂ ਕੁਝ ਤਕਨੀਕੀ ਕਾਰਨਾਂ ਕਰਕੇ ਸਾਨੂੰ ਵਿੱਚ ਰੁਕਣਾ ਪਿਆ ਜਗਪਾਲ ਸਿੰਘ ਹੋਰਾਂ ਦੀ ਜਿਹੜੀ ਕਾਲ ਸੀ ਉਹ ਚੱਲ ਰਹੀ ਸੀ ਸਾਡੇ ਨਾਲ ਹੋਰ ਕਾਲਰ ਜੁੜੇ ਹੋਏ ਨੇ ਅਸੀਂ ਉਹਨਾਂ ਦੇ ਨਾਲ ਆਪਣੀ ਗੱਲਬਾਤ ਜਾਰੀ ਰੱਖਦੇ ਹਾਂ ਹਾਂਜੀ ਸਵਾਗਤ ਹੈ ਆਉਣੇ ਰਹੋ ਜੀ ਤੁਸੀਂ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਹੈ ਅਤੇ ਕਿੱਥੋਂ ਬੋਲਦੇ ਹੋ ਜੀ ਹਾਂਜੀ ਗੁਲਿੰਦਰ ਗਿੱਲ ਸੈਟਲਮੈਂਟੋਂ ਤੋਂ ਜੀ ਗਿੱਲ ਸਾਹਿਬ ਹਾਂਜੀ ਸਵਾਗਤ ਹੈ ਜੀ ਤੇ ਹਾਂਜੀ ਵੀਰ ਜੀ ਵੈਸੇ ਪਾਣੀ ਦੇ ਮਸਲੇ ਤਾਂ ਇਹਨਾਂ ਲੋਕਾਂ ਨੇ ਕਦੇ ਵੀ ਤੁਹਾਨੂੰ ਹੱਥ ਨਹੀਂ ਫੜਾਉਣਾ ਜੀ ਜੇ ਆਪਾਂ ਚਲੋ ਆਪਾਂ ਐਨ ਸਟੇਟ ਹੀ ਦੇਖੀਏ ਆਪਣੇ ਕੈਲੀਫੋਰਨੀਆ ਵਿੱਚ ਸਾਡੇ ਸੈਕਰਾਮੈਂਟੋ ਏਰੀਆ ਵਿੱਚ ਬਹੁਤ ਪਾਣੀ ਹੈ ਸਾਊਦਰਨ ਕੈਲੀਫੋਰਨੀਆ ਵਿੱਚ ਘੱਟ ਪਾਣੀ ਹੈ ਹਾਂਜੀ ਉਹਦੀ ਖਾਤਰ ਵੀ ਪ੍ਰੋਸੀਜਰ ਨੇ ਕੋਰਟਾਂ ਥਰੂ ਜਾਣਾ ਪੈਂਦਾ ਡਿਸੀਜਨ ਦੈਟ ਕਰਨਾ ਪੈਂਦਾ ਧੱਕੇ ਨਾਲ ਨਹੀਂ ਲਿਜਾਇਆ ਜਾਂਦਾ ਬਿਲਕੁਲ ਭਾਜੀ ਹਾਂਜੀ ਤੇ ਇਹ ਜਿਹੜੀ ਆਪਣੀ ਮੇਰੇ ਬੜੇ ਪੰਡਤਾਂ ਨਾਲ ਮੇਰੀ ਬੜੀ ਲਿਹਾਜ਼ ਆ ਮੇਰੇ ਬੜੇ ਪੰਡਤ ਯਾਰ ਨੇਗੇ ਪਰ ਇਹ ਜਿਹੜੇ ਇਸ ਟਾਈਮ ਏਜੰਡਾ ਇਹਨਾਂ ਨੇ ਜਿਵੇਂ ਤੁਸੀਂ ਪੜ੍ਹ ਕੇ ਸੁਣਾਇਆ ਵੀ ਉਹ ਸਾਇਲੈਂਟਲੀ ਉਹ ਚਾਹੁੰਦੇ ਆ ਵੀ ਉਹ ਆਪਣੀ ਪੁਰਾਣੀ ਪੋਜੀਸ਼ਨ ਤੇ ਪਹੁੰਚ ਜਾਣ ਪਰ ਉਹ ਜਿਵੇਂ ਜੱਟਾਂ ਨੇ ਜਾਂ ਹੋਰਾਂ ਲੋਕਾਂ ਨੇ ਪੰਡਤਾਂ ਨੂੰ ਮਾਰਜਨਲਾਈਜ਼ ਕਰ ਦਿੱਤਾ ਹਾਂਜੀ ਉਹ ਹਲੇ ਉਹ ਚੀਜ਼ ਨੂੰ ਆਪਣੇ ਆਪ ਨੇ ਨਾ ਉਹ ਉੱਥੇ ਪਹੁੰਚ ਨਹੀਂ ਰਹੇ ਆਪਣੇ ਆਪ ਨੂੰ ਉਹ ਐਕਸੈਪਟ ਨਹੀਂ ਕਰ ਰਹੇ ਵੀ ਦੈਟ ਟਾਈਮ ਇਜ਼ ਓਵਰ ਸ਼ਾਇਦ ਐਸੇ ਕਰਕੇ ਸਿੱਖ ਚਿਹਰੇ ਤਾਂ ਨਹੀਂ ਆਪਣੇ ਨਾਲ ਰਲਾ ਰਹੇ ਉਹ ਕਿ ਉਹਨਾਂ ਨੂੰ ਥੋੜੀ ਸਪੋਰਟ ਹੋ ਜੂਗੇ ਇਹ ਇਸੇ ਕਰਕੇ ਇੱਕ ਉਹਨਾਂ ਕੋਲ ਢੰਗ ਹੈ ਕਿਉਂਕਿ ਅਸੀਂ ਅਗਰੈਸਿਵ ਕੌਮ ਆ ਸਾਡੇ ਨਾਲ ਨਹੀਂ ਉਹ ਲੜ ਸਕਦੇ ਹਾਂਜੀ ਬਾਕੀ ਕੌਮਾਂ ਨੂੰ ਦਬਾ ਵੀ ਸਕਦੇ ਆ ਜੋ ਵੀ ਕੁਛ ਕਰ ਸਕਦੇ ਆ ਜੀ ਜੀ ਬਿਲਕੁਲ ਬਿਲਕੁਲ ਇਸ ਕਰਕੇ ਉਹ ਸਿੱਖਾਂ ਨੂੰ ਨਾਲ ਰੱਖਣਾ ਉਹਨਾਂ ਨੂੰ ਬਹੁਤ ਜ਼ਰੂਰੀ ਹੈ ਉਹ ਉਹਨਾਂ ਦਾ ਪੋਲੀਟੀਕਲ ਸਟੰਟ ਹੈਗਾ ਠੀਕ ਹੈ ਭਾਜੀ ਠੀਕ ਹੈ ਆਈ ਰਿਸਪੈਕਟ ਥੀਸ ਗਾਇਜ਼ ਆਈ ਹੈਵ ਅ ਲੋਟ ਆਫ ਫ੍ਰੈਂਡਸ ਆਫ them ਬਟ ਯੂ نو ਦੈਟਸ ਅ ਰਿਐਲਿਟੀ ਜੀ ਰਿਐਲਿਟੀ ਠੀਕ ਹੈ ਠੀਕ ਹੈ ਬਾਕੀ ਬੀਬੀ ਜੀ ਜੋ ਨਾ ਇਹ ਪਾਣੀ ਦਾ ਮੁੱਦਾ ਵੈਸੇ ਪੈਦੇ ਚ ਆਪਣੀ ਤੁਸੀਂ ਸੋਚੋ ਦੋ ਗੱਲਾਂ ਕਰੀਆਂ ਇੱਕ ਮਿੰਟ ਚ ਮੈਂ ਖਤਮ ਕਰ ਲੱਗਿਆ ਹਾਂ ਛੋਟਾ ਸਾਡੀ ਗਵਰਨਮੈਂਟ ਬਹੁਤ ਨਲਾਇਕ ਆ ਜਿਸ ਤਰ੍ਹਾਂ ਜੋ ਜਦੋਂ ਦੀ ਆਪਣੀ ਚਲੀ ਗਈ ਆਪਣੀ ਗੋਰੇ ਚਲੇ ਗਏ ਇਹਨਾਂ ਨੇ ਨਾ ਕੋਈ ਨਹਿਰ ਕੱਢੀ ਆ ਨਾ ਕੁਛ ਹੋਰ ਕਰਿਆ ਮੈਂ ਬਾਦਲਾਂ ਨੂੰ ਜਾਣਦਾ ਮੈਂ ਬਾਦਲਾਂ ਦੇ ਖੇਤਾਂ ਵਿੱਚ ਵੀ ਜਾਣਾ ਉਹ ਗਿਆ ਉੱਥੇ ਉਹਨਾਂ ਦੇ ਮੋਗੇ ਲਵਾ ਕੇ ਆਪਣੇ ਖੇਤਾਂ ਵਿੱਚ ਪੌਂਡ ਬਣਾਏ ਹੋਏ ਆ ਪੌਂਡ ਵਿੱਚੋਂ ਆਪਣੀ ਸਾਰੀ ਜ਼ਮੀਨ ਨੂੰ ਉਹ ਨਹਿਰ ਦਾ ਪਾਣੀ ਦਿੰਦੇ ਆ ਜੀ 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 ਬਾਕੀ ਸਾਰੇ ਪਿੰਡਾਂ ਵਿੱਚ ਇਦਾਂ ਦੇ ਸਿਸਟਮ ਹੈ ਕਿਉਂ ਨਹੀਂ ਕ੍ਰੀਏਟ ਕਰ ਸਕਦੇ ਬਿਲਕੁਲ ਗੁਲਿੰਦਰ ਜੀ ਬਹੁਤ ਬਹੁਤ ਧੰਨਵਾਦ ਜੀ ਸ਼ੁਕਰੀਆ ਤੁਸੀਂ ਜੁੜੇ ਸਾਡੇ ਨਾਲ ਗੱਲਬਾਤ ਕੀਤੀ ਬਿਲਕੁਲ ਗੱਲ ਇਹਨਾਂ ਦੀ ਬੜੀ ਸੋਲਾਂ ਨੇ ਸਹੀ ਹੈ ਕਿ ਜੇ ਪੰਜਾਬ ਨੂੰ ਜਿਸ ਤਰੀਕੇ ਨਾਲ ਅੱਜ ਦਰਪੇਸ਼ ਆ ਮਸਲਾ ਖਾਸ ਕਰਕੇ ਪਾਣੀ ਦਾ ਤਾਂ ਉਹ ਆਪਣੇ ਆਪ ਦੇ ਵਿੱਚ ਜੇ ਭਾਰਤੀ ਜਨਤਾ ਪਾਰਟੀ ਉਸ ਤੋਂ ਇਨਕਾਰ ਕਰਦੀ ਹੈ ਕਿ ਪੰਜਾਬ ਨੂੰ ਤਾਂ ਪਾਣੀ ਦੀ ਲੋੜ ਹੀ ਨਹੀਂ ਤਾਂ ਇਹ ਉਹਨਾਂ ਦੇ ਸਕੱਤਰ ਸਾਹਿਬ ਨੇ ਸੁਖਪਾਲ ਸਿੰਘ ਸਰਾ ਉਸ ਪਾਰਟੀ ਦੇ ਅਤੇ ਇਨ ਜੇ ਸਕੱਤਰ ਉਸ ਪੱਧਰ ਦੀ ਗੱਲਬਾਤ ਕਰ ਰਹੇ ਤਾਂ ਪਾਰਟੀ ਤੋਂ ਅਸੀਂ ਕੀ ਆਸ ਕਰ ਸਕਦੇ ਹਾਂ ਸਵਾਗਤ ਹੈ ਜੀ ਆਉਣੇ ਰਹੋ ਤੁਸੀਂ ਹੈਲੋ
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੇ ਕਿੱਥੋਂ ਬੋਲਦੇ ਹੋ ਜੀ? ਰਾਜ ਕੁਮਾਰ ਸਮਰ ਜੀ ਦੀਆਂ। ਹਾਂਜੀ, ਹੁਕਮ ਕਰੋ ਜੀ। ਜੀ ਮੇਰੀ ਤਾਂ ਅਰਜ਼ ਹੈ ਜੀ, ਮੇਰੇ ਬਚਪਨ ਤੋਂ ਲੈ ਕੇ ਤੇ ਅੱਜ ਮੈਂ 63 ਸਾਲ ਦਾ ਹੋ ਗਿਆ, ਮੇਰੇ ਹੱਡਾਂ ਵਿੱਚ, ਹੱਡਾਂ ਤੋਂ ਲੈ ਕੇ ਤੇ ਮੇਰੇ ਸਿਰ ਦੇ ਵਾਲਾਂ ਤੱਕ ਗੁਰੂ ਗ੍ਰੰਥ ਸਾਹਿਬ ਆ। ਵਾਹਿਗੁਰੂ। ਤੇ ਮੇਰੇ ਮਾਤਾ ਜੀ ਸਵੇਰੇ ਉੱਠ ਕੇ ਸਾਡੇ ਘਰ ਦਰਬਾਰ ਸਾਹਿਬ ਦੀ ਧਰਤੀ ਬੀੜ ਸੀਗੀ, ਠੀਕ ਹੈ ਜੀ। ਹਾਂਜੀ। ਤੇ ਸਾਡੇ ਮਾਤਾ ਜੀ ਮੇਰੇ ਪਿੰਡ ਦੇ ਬੱਚੇ ਜਿਹੜੇ ਮੇਰੇ ਉਮਰ ਦੇ ਆ ਨਾ, ਹੁਣ ਬਜ਼ੁਰਗ ਹੋ ਚੁੱਕੇ ਆ। ਹਾਂਜੀ। ਉਹਨਾਂ ਘਰ ਦੇ ਬੱਚੇ ਬੱਚੇ ਨੂੰ ਪੁੱਛ ਲਓ ਕਿ ਸਾਡੇ ਘਰ ਵਿੱਚ ਕੀ ਚੱਲਦਾ ਸੀ ਤੇ ਸਾਡੇ ਪਿੰਡ ਵਿੱਚ ਕੀ ਚੱਲਦਾ ਸੀ। ਸਾਡੇ ਮਾਤਾ ਜੀ ਦਾ ਪਹਿਲਾਂ ਕੰਮ ਹੁੰਦਾ ਸੀ ਗੁਰਦੁਆਰਾ ਸਾਹਿਬ ਜਾਣਾ। ਮੁੱਦੇ ਤੇ ਆ ਜਾਓ, ਗੱਲ ਕਲੀਅਰ ਹੋ ਗਈ, ਸਪਸ਼ਟ ਬਿਲਕੁਲ ਜੀ, ਬਹੁਤ ਵਧੀਆ। ਅਸੀਂ ਬਿਲਕੁਲ ਉਸੇ ਤੇ ਚੱਲਣਾ ਜੋ ਅਸੀਂ ਪੰਜਾਬ ਵਿੱਚ ਹੈਗੇ ਹਾਂ। ਅਸੀਂ ਬਿਲਕੁਲ ਆਪਣੇ ਆਪ ਨੂੰ ਨਹੀਂ ਬਦਲਣਾ। ਜੇ ਅੱਜ ਕੁੱਝ ਵੀ ਬਹਿ ਕੇ ਕਾਨਪੁਰ ਚ ਲਿਖਿਆ ਜਾਵੇ ਕਿ ਇਹਨੂੰ ਮੰਨ ਲਵਾਂਗੇ। ਸਾਡੇ ਪੰਜਾਬ ਦੀ ਜ਼ਿੰਦਗੀ ਅਸੀਂ ਜੀਣੀ ਹੈ। ਵੈਰੀ ਗੁੱਡ ਜੀ। ਸਾਡੇ ਬੱਚਿਆਂ ਨੂੰ ਜੀਣੀ ਹੈ। ਬਹੁਤ ਵਧੀਆ ਜੀ, ਬਹੁਤ ਬਹੁਤ ਵਧੀਆ, ਧੰਨਵਾਦ ਜੀ, ਸ਼ੁਕਰੀਆ ਤੁਹਾਡਾ, ਤੁਸੀਂ ਗੱਲਬਾਤ ਕੀਤੀ। ਸਮਾਂ ਬਹੁਤ ਘੱਟ ਹੈ ਸਾਡੇ ਕੋਲ, ਤੇ ਅਸੀਂ ਚਾਹਾਂਗੇ ਕਿ ਹੋਰ ਸਾਡੇ ਜਿਹੜੇ ਕੁਝ ਸੱਜਣ ਨੇ ਉਹ ਜੁੜੇ ਹੋਏ ਨੇ, ਜਲਦੀ ਜਲਦੀ ਇੱਕ ਦੋ ਸਾਡੇ ਜਿਹੜੇ ਪਤਵੰਤੇ ਸੱਜਣ ਨੇ ਸਾਡੇ ਨਾਲ ਜੁੜੇ ਹੋਏ ਉਹਨਾਂ ਦੇ ਨਾਲ ਗੱਲ ਕਰਨੀ ਚਾਹਾਂਗੇ ਤੇ ਫਿਰ ਇਹ ਪ੍ਰੋਗਰਾਮ ਸਮਾਪਤੀ ਵੱਲ ਵਧ ਰਿਹਾ। ਹਾਂਜੀ, ਸਵਾਗਤ ਹੈ, ਆਉਣੇ ਰਹੋ ਜੀ ਤੁਸੀਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸ਼ਮਸ਼ੇਰਾਂ ਦਾ ਬੋਲਦਾ ਮਲਵਾਕੀ ਤੋਂ। ਇੱਕੋ ਚੀਜ਼ ਸਪਸ਼ਟ ਕਰਵਾ ਲੈਣੀ ਸੀ ਇਹਨਾਂ ਕੋਲੋਂ। ਹਾਂਜੀ। ਜਿਹੜੀ ਰਾਸ਼ਟਰੀ ਸਿੱਖ ਸੰਗਤ, ਉਹਦੇ ਮੋਢੀ ਕੌਣ ਸੀ ਪੰਜਾਬ ਦੇ, ਉਹ ਕਿੱਥੇ ਕਿਹੜੇ ਕਿਹੜੇ ਲੀਡਰ ਆ ਦੇ? ਥੈਂਕ ਯੂ ਜੀ। ਜੀ ਬਹੁਤ ਧੰਨਵਾਦ ਜੀ ਤੁਹਾਡਾ। ਹਾਂਜੀ, ਸਵਾਗਤ ਹੈ ਜੀ, ਆਉਣੇ ਰਹੋ ਜੀ ਤੁਸੀਂ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਮਿਹਰਬਾਨੀ ਜੀ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਭਾਜੀ, ਮੈਂ ਆਪਣੇ ਸੁਖਪਾਲ ਸਿੰਘ ਹੁਣਾਂ ਨੂੰ ਪੁੱਛਣਾ ਚਾਹੁੰਦਾ ਜੀ, ਜਿਹੜੀ ਤੁਸੀਂ ਸੰਵਿਧਾਨ ਦੀ ਕਾਪੀ ਪੜ੍ਹ ਕੇ ਸੁਣਾਈ ਆ। ਹਾਂਜੀ। ਇਹ ਕਹਿੰਦੇ ਸਾਨੂੰ ਪਤਾ ਨੀ ਗਾ ਇਹ ਅਮਰੀਕਾ ਦੇ ਵਿੱਚ ਆ, ਇੱਦਾਂ ਆ ਵੀ ਇੱਥੇ ਕੋਈ ਨੀ ਗਾ ਇਹੋ ਜਿਹਾ। ਮੈਂ ਇਹਨਾਂ ਨੂੰ ਗੱਲ ਪੁੱਛਣਾ ਚਾਹੁੰਦਾ ਹਾਂ ਵੀ ਇੱਥੇ ਐਲਏ ਦੇ ਵਿੱਚ ਕੱਲ ਆਪਣੇ ਪੁਲਿਸ ਨੇ ਜਿੱਦਾਂ ਗੁਰੂ ਘਰ ਆਣ ਕੇ ਸਰਪ੍ਰਾਈਜ਼ ਦਿੱਤਾ ਜੀ, ਉਹ ਇਹਨਾਂ ਨੂੰ ਬੜੀ ਛੇਤੀ ਪਤਾ ਲੱਗਾ। ਇਹ 10 ਘੰਟਿਆਂ ਬਾਅਦ ਜਾ ਕੇ ਤੇ ਬੰਗਲਾ ਸਾਹਿਬ ਗੁਰਦੁਆਰੇ ਦੇ ਨਾ ਬਾਹਰ ਆ ਗਿਆ ਪੁਲਿਸ ਲੈ ਕੇ ਵੀ ਉੱਥੇ ਸਰਪ੍ਰਾਈਜ਼ ਦੇਣ ਆ ਰਹੀ ਵੀ ਹੈ। ਇਹਦੇ ਬਾਰੇ ਇਹਨਾਂ ਨੂੰ ਕਿੱਦਾਂ ਪਤਾ ਲੱਗ ਗਿਆ? ਨਹੀਂ, ਬਹੁਤ ਸ਼ੁਕਰੀਆ ਜੀ ਤੁਹਾਡਾ, ਧੰਨਵਾਦ ਜੀ ਤੁਹਾਡਾ, ਧੰਨਵਾਦ ਬਹੁਤ ਬਹੁਤ। ਹਾਂਜੀ ਜੀ, ਸੋ ਕਾਲਾਂ ਸਾਡੇ ਨਾਲ ਬਹੁਤ ਜੁੜੀਆਂ ਹੋਈਆਂ ਨੇ ਇਸ ਟਾਈਮ, ਦਰਸ਼ਕ ਗੱਲ ਕਰਨੀ ਚਾਹੁੰਦੇ ਨੇ, ਪਰ ਮੈਂ ਹੱਥ ਜੋੜ ਕੇ ਮਾਫੀ ਚਾਹੁੰਦਾ ਤੇ ਕਿਉਂਕਿ ਇਹ ਮੁੱਦਾ ਇਸ ਤਰ੍ਹਾਂ ਦਾ ਸੀ ਜਿਹਦੇ 'ਤੇ ਜਿੰਨੇ ਵੀ ਦਰਸ਼ਕ ਨੇ ਮੈਨੂੰ ਲੱਗਦਾ ਸਾਰੇ ਮਨ ਦੇ ਅੰਦਰ ਕੁਰਬਲ ਕੁਰਬਲ ਹੋ ਰਹੀ ਹੋਣੀ ਹੈ ਕਿ ਸਾਡਾ ਵੀ ਵਿਚਾਰ ਆ ਜਿਹੜਾ ਔਨ ਏਅਰ ਹੋਣਾ ਚਾਹੀਦਾ, ਹੋਣਾ ਵੀ ਚਾਹੀਦਾ ਕਿਉਂਕਿ ਇਹ ਮੁੱਦਾ ਹੀ ਇਸ ਤਰ੍ਹਾਂ ਦਾ। ਸੋ ਇਹਦੇ 'ਤੇ ਦੇਖੋ ਆਪਣੇ ਆਪ ਦੇ ਵਿੱਚ ਸੁਖਪਾਲ ਸਿੰਘ ਹੋਰਾਂ ਨਾਲ ਗੱਲਬਾਤ ਕੀਤੀ, ਅਸੀਂ ਆਪਣੇ ਆਪ ਦੇ ਵਿੱਚ ਕੋਈ ਵੀ ਸਾਡੇ ਸਵਾਲ ਦਾ ਜਵਾਬ ਉਹ ਤਸੱਲੀ ਬਖਸ਼ ਨਹੀਂ ਦੇ ਸਕੇ। ਮਸਲਨ ਇੱਕ ਗੱਲ ਸਾਨੂੰ ਅੱਖਰ ਦੀ ਹੈ ਕਿ ਭਾਰਤੀ ਜਨਤਾ ਪਾਰਟੀ, RSS ਜਾਂ ਜਿਹੜੀਆਂ ਹਿੰਦੂ ਤਵੀ ਜਮਾਤਾਂ ਨੇ ਉਹ ਸਿੱਖ ਚਿਹਰਿਆਂ ਨੂੰ ਲੈ ਕੇ ਆ ਰਹੀਆਂ ਨੇ ਹੁਣ ਮਾਰਕੀਟ ਦੇ ਵਿੱਚ, ਅਤੇ ਇਹੋ ਜਿਹੇ ਸਿੱਖ ਚਿਹਰੇ ਬਹੁਤ ਨੇ ਜਿਨ੍ਹਾਂ ਦੇ ਸਿਰਾਂ ਦੇ ਉੱਤੇ ਪੱਗਾਂ। ਜਦੋਂ ਅਸੀਂ ਬਾਦਲ ਦਾ ਇੱਕ ਪਾਸੇ ਸਾਡੇ ਕੋਲ ਉਦਾਹਰਣ ਹੈਗੀ ਆ, ਉਹਦੇ ਤਾਂ ਦਾੜੀ ਵੀ ਵਧਾਈ ਹੋਈ ਹੈ। ਜਦੋਂ ਸਾਡੇ ਕੋਲ ਇਹੋ ਜਿਹੇ ਚਿਹਰੇ ਜਾਂ ਇਸ ਤਰੀਕੇ ਦੇ ਜਿਹੜੇ ਪੰਜਾਬ ਦੇ ਹੱਕਾਂ ਨੂੰ, ਪੰਜਾਬ ਦੇ ਜਿਹੜੇ ਕਾਨੂੰਨੀ ਹੱਕ ਵੀ ਬਣਦੇ ਨੇ ਉਹਨਾਂ ਨੂੰ ਭੇਟ ਕਰਕੇ, ਉਹਨਾਂ ਨੂੰ ਸਾੜ ਕੇ, ਉਹਨਾਂ ਨੂੰ ਦਰਕਿਨਾਰ ਕਰਕੇ, ਕੋਈ ਨਿੱਜੀ ਅਹੁਦਾ ਲੈਣ ਨੂੰ ਜ਼ਿਆਦਾ ਪ੍ਰਭਾਵਿਤ ਹੋ ਕੇ, ਉਹਨਾਂ ਤੋਂ ਨਿੱਜੀ ਅਹੁਦਾ ਲੈਣ ਨੂੰ ਜ਼ਿਆਦਾ ਤਰਜੀਹ ਦਿੰਦੇ ਨੇ, ਤਾਂ ਅਸੀਂ ਸੋਚ ਸਕਦੇ ਹਾਂ ਇਹ ਗੱਲ ਸਪਸ਼ਟ ਹੈ ਕਿ ਉਹ ਪੰਜਾਬ ਦੇ ਲਈ ਕੀ ਕਰ ਸਕਦੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ। ਤਾਂ ਪੰਜਾਬ ਨੂੰ ਜਿਸ ਤਰੀਕੇ ਨਾਲ ਅਸੀਂ ਸਮੇਂ ਸਮੇਂ 'ਤੇ ਗੱਲ ਕੀਤੀ ਹੈ, ਇੱਕ ਢੰਗ ਦੇ ਨਾਲ ਵਰਗਲਾ ਕੇ ਉਹਨਾਂ ਨੇ ਤਸਵੀਰਾਂ ਪੇਸ਼ ਕੀਤੀਆਂ ਨੇ ਦੋ, ਕਿ ਜੇ ਤੁਸੀਂ ਪੰਜਾਬ ਦੇ ਹੱਕਾਂ ਦੀ ਗੱਲ ਕਰੋਗੇ ਤਾਂ ਜੱਗੀ ਜੌਲ ਵਾਂਗੋ ਜਾਂ ਜਿਹੜੇ ਹੋਰ ਨੌਜਵਾਨ ਜੇਲ੍ਹਾਂ ਦੇ ਵਿੱਚ ਨੇ ਤਾਂ ਉਸ ਤਰ੍ਹਾਂ ਜੇਲ੍ਹਾਂ 'ਚ ਸੜੋਗੇ, ਜੇ ਪੰਜਾਬ ਨਾਲ ਗਦਾਰੀ ਕਰੋਗੇ ਜਾਂ ਪੰਜਾਬ ਦੇ ਹੱਕਾਂ ਦੀ ਗੱਲ ਨਹੀਂ ਕਰੋਗੇ ਤਾਂ ਇਸ ਤਰ੍ਹਾਂ ਤੁਸੀਂ ਸਾਡੀਆਂ ਪਾਰਟੀਆਂ ਦੇ ਅਹੁਦੇ ਵੀ ਲੈ ਸਕਦੇ ਹੋ। ਦੋ ਤਸਵੀਰਾਂ ਨੇ ਇਹਨਾਂ, ਇਹ ਅੱਜ ਦੇ ਮੁੱਦੇ ਤੋਂ ਇਹ ਗੱਲ ਵੀ ਸਪਸ਼ਟ ਹੁੰਦੀ ਹੈ ਸਾਡੇ ਕੋਲ। BJP ਦੀ ਕੀ ਸੋਚ ਆ? BJP ਪੰਜਾਬ ਦੇ ਉੱਤੇ ਰਾਜ ਕਰਨਾ ਚਾਹੁੰਦੀ ਹੈ, ਇਹ ਗੱਲ ਸਾਫ਼ ਕਰ ਚੁੱਕੇ ਨੇ ਉਹ, ਅਤੇ ਸਿੱਖ ਚਿਹਰਿਆਂ ਨੂੰ ਅੱਗੇ ਲਾ ਕੇ ਉਹ ਇਸ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਕੈਸ਼ ਕਰਨਗੇ ਆਉਣ ਵਾਲੀਆਂ ਚੋਣਾਂ ਦੇ ਵਿੱਚ 2022 ਦੇ ਵਿੱਚ ਜਿਹੜੀਆਂ ਹੋਣੀਆਂ ਨੇ। ਸੋ ਇਹਦੇ ਲਈ ਸਿੱਖ ਲੀਡਰਸ਼ਿਪ ਜਿੱਥੇ ਆਪਣੇ ਤੌਰ ਦੇ ਉੱਤੇ ਜ਼ਿੰਮੇਵਾਰ ਹੈ, ਉੱਥੇ ਸਾਰਾ ਮਸਲਾ ਜਿਹੜਾ ਪੰਜਾਬ ਦੇ ਲੋਕਾਂ ਦੇ ਉੱਤੇ ਸੁੱਟ ਦੇਣਾ ਕਿਸੇ ਵੀ ਤਰ੍ਹਾਂ ਜਾਇਜ਼ ਨਹੀਂ ਹੈ। ਸਾਨੂੰ ਪਛਾਣਨਾ ਚਾਹੀਦਾ ਕਿ ਕੌਣ ਲੋਕ ਨੇ ਜਿਹੜੇ ਪੰਜਾਬ ਦੇ ਹਿੱਤ ਵਿੱਚ ਨੇ, ਪੰਜਾਬ ਪੱਖੀ ਨੇ,
ਅਤੇ ਕੌਣ ਲੋਕ ਨੇ ਜਿਹੜੇ ਪੰਜਾਬ ਦੇ ਵਿਰੋਧੀ ਨੇ। ਇਸ ਦੇ ਨਾਲ ਹੀ ਮੈਨੂੰ ਅੱਜ ਦਾ ਮੁੱਦਾ ਇਹ ਇੱਥੇ ਹੀ ਸਮਾਪਤ ਕਰਨ ਦੀ ਇਜਾਜ਼ਤ ਦਿਓ ਅਤੇ ਬੁੱਧਵਾਰ ਫਿਰ ਮਿਲਾਂਗੇ ਇੱਕ ਅਹਿਮ ਸ਼ਖਸੀਅਤ ਸਤਿਕਾਰਯੋਗ ਸ਼ਖਸੀਅਤ ਨਾਲ ਜਿਸ ਨੂੰ ਤੁਸੀਂ ਮੈਨੂੰ ਲੱਗਦਾ ਕਿ ਮੱਥਾ ਟੇਕੋਗੇ ਜ਼ਰੂਰ ਅਤੇ ਮੈਂ ਕੋਸ਼ਿਸ਼ ਕਰਾਂਗਾ। ਸਾਈਂ ਮੀਆਂ ਮੀਰ ਜਿਨ੍ਹਾਂ ਨੇ ਨੀਂਹ ਪੱਥਰ ਰੱਖਿਆ ਸੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦਾ ਉਹਨਾਂ ਦੀ ਕੁੱਲ 'ਚੋਂ ਅੱਗੋਂ ਜਿਹੜੇ ਚੱਲੀ ਆ ਰਹੀ ਆ ਉਹਨਾਂ ਦੇ ਇੱਕ ਦਾਨਿਸ਼ਮੰਦ ਨੂੰ ਤੁਹਾਡੇ ਦਰਮਿਆਨ ਲੈ ਕੇ ਆਵਾਂ। ਉਦੋਂ ਤੱਕ ਲਈ ਮੈਨੂੰ ਇਜਾਜ਼ਤ ਦਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।